ਸੁੰਨ ਸਮਾਧ ਕੋਈ ਬੈਠ ਕੇ ਅੱਖਾਂ ਬੰਦ ਕਰਕੇ ਬੈਠਣ ਨੂੰ ਸੁੰਨ ਸਮਾਧ ਨਹੀਂ ਕਹਿੰਦੇ। ਸੁੰਨ ਸਮਾਧ ਮਾਇਆ ਤੋਂ ਆਪਣੀਆਂ ਇੱਛਾਵਾਂ ਨੂੰ ਸਮੇਟ ਕੇ ਆਪਣੇ ਅੰਤਰਮੁਖੀ ਧਿਆਨ ਆਪਣੇ ਆਪੇ 'ਤੇ ਹੀ ਵਿਚਾਰ ਕਰਨ ਨੂੰ ਕਹਿੰਦੇ ਹਨ। ਭੰਨ ਭੰਨ ਘੜੀਐ ਘੜ ਘੜ ਭੱਜੇ ਢਾਏ ਉਸਾਰੇ ਉਸਰੇ ਢਾਹੇ ਸਰ ਪਰ ਸੋਕੇ ਭੀ ਪਰ ਪੋਕੇ ਸਮਰੱਥ ਵੇ ਪਰਵਾਹੇ ਭਰਮ ਭੁਲਾਨੇ ਭਏ ਦੀਵਾਨੇ ਬਿਨ ਭਾਗਾਂ ਕਿਆ ਪਾਈਐ ਗੁਰਮੁਖ ਗਿਆਨ ਡੋਰੀ ਪ੍ਰਭ ਪਕੜੀ ਜਿਨ ਖਿੰਚੇ ਤਿਨ ਜਾਈਐ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਭੰਨ ਭੰਨ ਘੜੀਐ ਘੜ ਘੜ ਭੱਜੇ। ਬਾਬਾ ਫਰੀਦ ਜੀ ਦਾ ਵਚਨ ਹੈ, ਭੰਨੀ ਘੜੀ ਸਵੰਨਵੀ ਟੁੱਟੀ ਨਾਗਰ ਲੱਜ ਇਜ਼ਰਾਈਲ ਫਰਿਸ਼ਤਾ ਕਹਿ ਕਰ ਨਾਠੀ ਅੱਜ। ਪਹਿਲਾਂ ਜਿਹੜੀ ਬੁੱਧੀ ਸੰਸਾਰੀ ਹੁੰਦੀ ਹੈ, ਕੁਜਾਤ ਕਲੱਖਣੀ ਹੁੰਦੀ ਹੈ, ਸਹੁਰੇ ਪਈਏ ਬੁਰੀ ਹੁੰਦੀ ਹੈ, ਉਹਨੂੰ ਭੰਨਣਾ ਪੈਂਦਾ ਹੈ। ਭੰਨ ਕੇ ਅਸ਼ਟ ਧਾਤ ਪਾਤਸ਼ਾਹ ਕੀ ਘੜੀਏ ਸ਼ਬਦ ਵਿਗਾਸ। ਹੁਣ ਜਿਹੜੀ ਅਸ਼ਟਵੀਂ ਅਸ਼ਟ ਧਾਤ ਦੀ ਕਾਇਆ ਹੈਗੀ ਆ, ਉਹ ਸ਼ਬਦ ਦੇ ਦੁਆਰਾ ਫਿਰ ਘੜੀ ਜਾਂਦੀ। ਜਦੋਂ ਦੁਆਰਾ ਘੜੀ ਜਾਂਦੀ ਫਿਰ ਇਹ ਸਵੰਨਵੀ ਬਣ ਜਾਂਦੀ ਹੈ। ਸਵੰਨਵੀ ਬਣ ਜਾਂਦੀ ਭਾਵ ਇਹਦਾ ਸ਼੍ਰੇਸ਼ਟ ਵੰਨ ਬਣ ਜਾਂਦਾ ਹੈ। ਅਤੇ ਜਿਹੜੀ ਟੁੱਟੀ ਨਾਗਰ ਲੱਜ, ਹੁਣ ਜਿਹੜੀ ਸੰਸਾਰ ਦਾ ਇੱਜ਼ਤ ਮਾਣ ਸੀ, ਲੋਕ ਲੱਜ ਸੀ, ਉਹ ਫਿਰ ਟੁੱਟ ਜਾਂਦੀ ਹੈਗੀ, ਉਹ ਤੋਂ ਉੱਪਰ ਉੱਠ ਜਾਂਦਾ ਹੈ। ਜਿਹਦੀ ਅਵਸਥਾ ਇਹ ਹੋ ਜਾਂਦੀ ਹੈ, ਇਜ਼ਰਾਈਲ ਫਰਿਸ਼ਤਾ ਕਹਿ ਕਰ ਨਾਠੀ ਅੱਜ। ਬਾਬਾ ਫਰੀਦ ਜੀ ਕਹਿ ਰਹੇ ਹਨ, ਫਿਰ ਜਿਹੜਾ ਇਜ਼ਰਾਈਲ ਫਰਿਸ਼ਤਾ ਭਾਵ ਜਿਹੜਾ ਜੰਮ ਹੈਗਾ, ਉਸ ਘਰ ਵਿੱਚ ਕੀ ਕਰਨ ਆਉਣਾ ਹੈਗਾ। ਆਖਰੀ ਸਮਾਂ ਆਉਂਦਾ ਹੈ ਤਾਂ ਉਹਨੂੰ ਲੈਣ ਆਉਂਦੇ ਹਨ ਜੰਮ, ਅਤੇ ਫਿਰ ਉਹਦੇ ਘਰ ਕੀ ਕਰਨਾ ਆਊਗਾ, ਕਿਉਂਕਿ ਉਹਨੇ ਤਾਂ ਪਹਿਲਾਂ ਹੀ ਜਿਹੜੀ ਆਪਣੀ ਝੂਠ ਦੇ ਨਾਲੋਂ ਲੱਜ ਤੋੜ ਲਈ ਹੁੰਦੀ ਹੈ, ਆਪਣੀ ਬੁੱਧੀ ਝੂਠ ਨਾਲੋਂ ਤੋੜ ਕੇ ਉਹਨੂੰ ਭੰਨ ਕੇ ਫਿਰ ਨਵਾਂ ਵੰਨ ਜਿਹੜਾ ਸ੍ਰੇਸ਼ਟ ਵੰਨ ਗੁਰਬਾਣੀ ਅਨੁਸਾਰ ਘੜ ਲਿਆ ਹੁੰਦਾ ਹੈ, ਫਿਰ ਉਹਨੂੰ ਦੁਬਾਰਾ ਤੋੜਨੀ ਨਹੀਂ ਪੈਂਦੀ ਹੈਗੀ। ਇਸ ਤਰ੍ਹਾਂ ਪਹਿਲਾਂ ਭੰਨੀ ਜਿਹੜੀ ਸੰਸਾਰੀ ਬੁੱਧੀ ਜੋ ਆਪਾਂ ਨੂੰ ਆਲੇ ਦੁਆਲੇ ਤੋਂ ਜਾਂ ਘਰ ਤੋਂ ਗਿਆਨ ਮਿਲਿਆ ਸੀਗਾ ਕਿ ਪਰਮੇਸ਼ਰ ਬਾਹਰ ਹੁੰਦਾ ਹੈ, ਆਪਾਂ ਬਾਹਰ ਲੱਭਦੇ ਸੀਗੇ, ਉਹਨੂੰ ਫਿਰ ਭੰਨ ਕੇ ਫਿਰ ਗੁਰਬਾਣੀ ਜਿਵੇਂ ਕਹਿੰਦੀ ਹੈ ਕਿ ਸਭ ਕੁਛ ਘਰ ਵਿੱਚ ਬਾਹਰ ਕਿਛ ਨਾਹੀਂ। ਫਿਰ ਜਦੋਂ ਹੁਕਮ ਵਿੱਚ ਚੱਲ ਕੇ ਉਹ ਸੰਸਾਰ ਘੜਿਆ ਅਤੇ ਫਿਰ ਅੱਗੇ ਜਿਵੇਂ ਹੋਰ ਸਮਝ ਪਈ, ਘੜ ਘੜ ਭੱਜੇ, ਫਿਰ ਘੜੀ ਭੰਨੀ, ਫਿਰ ਘੜੀ ਭੰਨੀ ਭਾਵ ਅੱਗੇ ਤੋਂ ਅੱਗੇ ਸਮਝੇ ਢਾਏ ਉਸਾਰੇ ਉਸਰੇ ਢਾਏ। ਕਿਉਂਕਿ ਜਿੰਨੀ ਸਮਝ ਆਉਂਦੀ ਹੈ, ਪਹਿਲਾਂ ਆਪਣੀ ਸੋਚ ਅਨੁਸਾਰ ਬਣਦੀ ਹੈ, ਜਦੋਂ ਉਸ ਤੋਂ ਫਿਰ ਅੱਗੇ ਗਿਆਨ ਆਉਂਦਾ ਹੈ ਤਾਂ ਫਿਰ ਉਸਰੇ ਹੋਏ ਉਹ ਫਿਰ ਢਹਿ ਜਾਂਦੇ ਹਨ। ਉਹਨਾਂ ਜਿਹੜੇ ਪਹਿਲੇ ਵਿਚਾਰ ਹੈ, ਜਿਵੇਂ ਆਪਾਂ ਕੋਈ ਵੀ ਚੀਜ਼ ਹੈਗੀ ਆ, ਉਹ ਅੱਗੇ ਤੋਂ ਅੱਗੇ ਜਦੋਂ ਉਹਨੂੰ ਆਪਾਂ ਨੂੰ ਸਮਝ ਵੱਧਦੀ ਹੈ ਤਾਂ ਆਪਾਂ ਪਹਿਲੇ ਵਿਚਾਰਾਂ ਨੂੰ ਛੱਡ ਕੇ ਨਵੇਂ ਵਿਚਾਰ ਆਪਣੇ ਵਿੱਚ ਆਉਂਦੇ ਹਨ ਅਤੇ ਆਪਾਂ ਨਵੀਂ ਜਿਹੜੀ ਸਮਝ ਉਹਨੂੰ ਧਾਰਨ ਕਰਦੇ ਹਾਂ। ਜਿਵੇਂ ਬੱਚਾ ਪਹਿਲੀ ਤੋਂ ਸ਼ੁਰੂ ਕਰਦਾ ਹੈ, ਜਿਵੇਂ ਉਹਨੂੰ ਸਮਝ ਆਉਂਦੀ ਹੈ, ਇਸੇ ਤਰ੍ਹਾਂ ਉਹ ਅੱਗੇ ਤੋਂ ਅੱਗੇ ਕਲਾਸ ਜਾਂਦਾ ਹੈ ਅਤੇ ਪਹਿਲੀ ਦੇ ਉੱਪਰ ਹੀ ਉਹਦਾ ਜਿਹੜਾ ਗਿਆਨ ਅੱਗੇ ਤੋਂ ਅੱਗੇ ਟਿਕਦਾ ਹੈ। ਇਸੇ ਤਰ੍ਹਾਂ ਜਿਹੜੀ ਗੁਰਬਾਣੀ ਵੀ ਹੈ, ਪੌੜੀਆਂ ਇਹਦੇ ਵਿੱਚ ਤਾਂ ਹੀ ਆਉਂਦਾ। ਪੌੜੀ ਦਾ ਵੀ ਮਤਲਬ ਹੁੰਦਾ ਪਹਿਲਾਂ ਇੱਕ ਡੰਡੇ 'ਤੇ ਹੈ, ਫਿਰ ਦੂਜੇ ਡੰਡੇ 'ਤੇ ਥੋੜ੍ਹਾ ਜਿਹਾ ਹੋਰ ਜ਼ਿਆਦਾ ਉੱਪਰ ਦੇਖੇਗਾ, ਫਿਰ ਤੀਜੇ 'ਤੇ ਇੱਦਾਂ ਚੱਲਦਾ ਕੋਠੇ ਦੇ ਉੱਪਰ ਚਲਾ ਜਾਂਦਾ ਬੰਦਾ, ਅਤੇ ਕੋਠੇ ਤੋਂ ਸਾਰਾ ਪਿੰਡ ਦਿਸਣ ਲੱਗ ਜਾਂਦਾ ਹੈਗਾ। ਇਸੇ ਤਰ੍ਹਾਂ ਜਿਹੜੀ ਇਹ ਬੁੱਧੀ ਹੈਗੀ ਹੈ, ਇਹਦੀ ਹੈਗੀ ਆ ਦੇ ਲੰਮੀ ਨਜ਼ਰ ਨਿਹਾਲੀ ਹੈ। ਇਹਦੀ ਵੀ ਜਿਹੜੀ ਨਜ਼ਰ ਹੈਗੀ, ਇਹਦੀ ਜਿਹੜੀ ਸੋਚਣ ਸ਼ਕਤੀ ਉਹ ਲੰਮੀ ਕਰਨੀ ਹੈਗੀ ਹੈ। ਗੁਰਬਾਣੀ ਦੇ ਉਪਦੇਸ਼ ਨੂੰ ਜਿਵੇਂ ਪਹਿਲਾਂ ਥੋੜ੍ਹੇ ਸ਼ਬਦਾਂ ਦੀ ਸਮਝ ਆਉਂਦੀ ਹੈ, ਜਿਵੇਂ ਉਹਦੀ ਸਮਝ ਆਉਂਦੀ ਉਦੋਂ ਅੱਗੇ ਜਾਂਦੇ ਹਨ। ਤਾਂ ਹੀ ਕਿਹਾ ਗਿਆ ਕਿ ਬਾਰੰਗ ਬਾਰ ਪ੍ਰਭ ਜਪੀਏ ਪੀ ਅੰਮ੍ਰਿਤ ਇਹ ਮਨ ਤਨ ਤ੍ਰਪੀ ਕੇ। ਬਾਰ ਜਪਣਾ ਹੈ ਕਿ ਜਿਹੜੀ ਆਪਾਂ ਨੂੰ ਸਮਝ ਆ ਰਹੀ ਹੈ ਉਹ ਠੀਕ ਵੀ ਹੈ, ਅਤੇ ਜਦੋਂ ਉਦੋਂ ਅੱਗੇ ਚੰਗੀ ਸਮਝ ਹੋਰ ਆ ਜਾਂਦੀ ਹੈ ਤਾਂ ਫਿਰ ਆਪਾਂ ਪਹਿਲੇ ਵਿਚਾਰਾਂ ਤੋਂ ਹੋਰ ਅੱਗੇ ਉੱਠ ਜਾਂਦੇ ਹਾਂ। ਸੋਧਤ ਸੀਜਿਆ ਗੁਰ ਪ੍ਰਸਾਦ ਤਤ ਸਭ ਬੁੱਝ। ਜਿਵੇਂ ਆਪਾਂ ਬੁੱਧੀ ਨੂੰ ਸੋਧਦੇ ਜਾਂਦੇ ਹਨ, ਪਹਿਲਾਂ ਸੋਧਿਆ, ਫਿਰ ਦੁਬਾਰਾ ਸੋਧਿਆ, ਫਿਰ ਤੀਜੀ ਵਾਰ ਸੋਧਿਆ, ਫਿਰ ਸਮਝ ਆਈ। ਗੁਰ ਪ੍ਰਸਾਦ ਫਿਰ ਗਿਆਨ ਦੀ ਕਿਰਪਾ ਹੁੰਦੀ ਹੈ, ਹੁਕਮ ਵਿੱਚ ਚੱਲਦੇ ਹਾਂ, ਫਿਰ ਆਪਾਂ ਜਿਹੜਾ ਤੱਤ ਹੈਗਾ ਕਿ ਆਪਾਂ ਸਾਰੇ ਸਤ ਸਰੂਪ ਹਾਂ, ਉਹਦੀ ਸਮਝ ਆਉਂਦੀ ਹੈ। ਫਿਰ ਜਿਹੜਾ ਗੁਰਬਾਣੀ ਵਿੱਚ ਪਾਇਆ ਗਿਆ ਤੱਤ, ਉਹਦੀ ਸਮਝ ਆਉਂਦੀ ਹੈ ਜਦੋਂ ਆਪਾਂ ਹੁਕਮ ਵਿੱਚ ਚੱਲਦੇ ਹਾਂ। ਤਾਂ ਹੀ ਕਿਹਾ ਗਿਆ ਕਿ ਮੰਨੇ ਕੀ ਗਤੀ ਕਹੀ ਨਾ ਜਾਏ ਜੇ ਕੋ ਕਹੇ ਪਿੱਛੇ ਪਛਤਾਏ। ਕਿ ਜਿਹੜਾ ਮੰਨ ਲੈਂਦਾ ਹੈ ਉਹਦੀ ਗਤੀ ਜਾਂ ਉਹਦੀ ਬੁੱਧੀ ਨੂੰ ਕਿੰਨਾ ਜ਼ਿਆਦਾ ਸਮਝ ਆਉਣ ਲੱਗ ਜਾਵੇਗੀ, ਕਿੰਨੀ ਛੇਤੀ, ਉਹ ਕੋਈ ਕਹਿ ਨਹੀਂ ਸਕਦਾ। ਸਿਰਫ ਗੱਲ ਆਪਣੇ ਮੰਨਣ 'ਤੇ ਖੜੀ ਹੈ। ਸੋ ਇਸ ਤਰ੍ਹਾਂ ਜਿਹੜੀ ਹੈਗੀ ਆ, ਅੱਗੇ ਤੋਂ ਅੱਗੇ ਆਪਾਂ ਜਿਹੜੀ ਬੁੱਧੀ ਪਹਿਲਾਂ ਭੰਨਦੇ ਹਾਂ, ਫਿਰ ਭੰਨ ਕੇ ਘੜਦੇ ਹਾਂ, ਫਿਰ ਜਿਹੜੀ ਘੜੀ ਹੁੰਦੀ ਉਹਨੂੰ ਫਿਰ ਘੜ ਕੇ ਫਿਰ ਭੰਨਦੇ ਹੈਗੇ ਆ, ਫਿਰ ਅੱਗੇ ਢਾਹ ਕੇ ਫਿਰ ਉਹਨੂੰ ਉਸਾਰਦੇ ਹਾਂ, ਅਤੇ ਉਸਰੇ ਹੋਏ ਜਿਹੜੇ ਹੈਗੇ ਉਹਨੂੰ ਫਿਰ ਢਾਹੁੰਦੇ ਆ। ਜਿਹੜੇ ਵਿਚਾਰ ਆਪਾਂ ਨੂੰ ਪਹਿਲਾਂ ਠੀਕ ਲੱਗਦੇ, ਫਿਰ ਲੱਗਦੇ ਕਿ ਇਹ ਅਜੇ ਕਮੀ ਹੈ, ਫਿਰ ਉਦੋਂ ਅੱਗੇ ਹੋਰ ਆਪਾਂ ਖੋਜ ਕਰਦੇ ਹਾਂ। ਸਰ ਪਰ ਸੋਕੇ ਭੀ ਪਰ ਪੋਕੇ ਸਮਰੱਥ ਵੇ ਪਰਵਾਹੇ। ਇਸ ਤਰ੍ਹਾਂ ਜਿਹੜੇ ਭਰਿਆ ਹੋਇਆ ਜਿਹੜਾ ਪਹਿਲਾ ਗਿਆਨ ਹੁੰਦਾ ਹੈ,
ਉਹਨੂੰ ਹੁਕਮ ਅਨੁਸਾਰ ਆਪਾਂ ਸੋਖ ਲੈਂਦੇ ਹਾਂ, ਭਾਵ ਉਹਨੂੰ ਛੱਡ ਦਿੰਦੇ ਹਾਂ। ਅਤੇ ਫਿਰ ਹੁਕਮ ਜੋ ਆਪਾਂ ਨੂੰ ਗੁਰਬਾਣੀ ਅਗਵਾਈ ਦਿੰਦੀ ਹੈ, ਗੁਰ ਕੀ ਮਤੁ ਲੈ ਆਨੇ, ਉਹ ਮੱਤ ਲੈਂਦੇ ਹਾਂ, ਉਹਦੇ ਨਾਲ ਫਿਰ ਭੋਖਦੇ ਹਾਂ ਆਪਣੇ ਗਿਆਨ ਨੂੰ। ਫਿਰ ਇਸ ਤਰ੍ਹਾਂ ਜਿਹੜਾ ਹੁਕਮ ਹੈਗਾ ਉਹਦੀ ਬਖਸ਼ਿਸ਼ ਹੁੰਦੀ ਹੈ। ਇਸ ਤਰ੍ਹਾਂ ਉਹ ਆਪਾਂ ਨੂੰ ਅੱਗੇ ਤੋਂ ਅੱਗੇ ਗਿਆਨ ਦਿੰਦਾ ਹੈ ਸ਼ਬਦ ਗੁਰੂ। ਭਰਮ ਭੁਲਾਨੇ ਭੈ ਦੀਵਾਨੇ, ਬਿਨ ਭਾਗਾਂ ਕਿਆ ਪਾਈਏ। ਜਿਹੜੇ ਭਰਮ ਵਿੱਚ ਭੁੱਲੇ ਹੈਗੇ ਆ ਉਹ ਦੀਵਾਨੇ ਹੁੰਦੇ ਹਨ, ਅਤੇ ਬਿਨਾਂ ਭਾਗਾਂ ਤੋਂ ਕਿਵੇਂ ਪਾਇਆ ਜਾ ਸਕਦਾ, ਕਿਉਂਕਿ ਜਿੰਨਾ ਚਿਰ ਕੋਈ ਗੁਰਬਾਣੀ ਦੀ ਖੋਜ ਨਹੀਂ ਕਰਦਾ, ਗੁਰਬਾਣੀ ਦੇ ਉਪਦੇਸ਼ ਨੂੰ ਸੁਣ ਕੇ ਨਹੀਂ ਮੰਨਦਾ, ਉਨਾ ਚਿਰ ਉਹ ਭਰਮ ਵਿੱਚ ਭੁੱਲਿਆ ਹੋਇਆ ਹੈ। ਛਿਨ ਮੈਂ ਰਾਉ ਰੰਕ ਕੋ ਘਰੇ, ਰਾਉ ਰੰਕ ਕਰ ਡਾਰੇ, ਰੀਤੇ ਭਰੇ ਭਰੇ ਸਿਖਨਾਵੈ, ਜੈ ਤਾ ਕੋ ਵਿਵਹਾਰੇ। ਕਹਿੰਦੇ ਛਿਨ ਵਿੱਚ ਜਿਹੜਾ ਰਾਉ ਹੁੰਦਾ ਹੈ ਉਹਨੂੰ ਰੰਕ ਬਣਾ ਦਿੰਦਾ ਹੈ, ਜਿਹੜਾ ਰਾਜੇ ਤੋਂ ਭਿਖਾਰੀ ਬਣਾ ਦਿੰਦਾ ਹੈ, ਅਤੇ ਭਿਖਾਰੀ ਤੋਂ ਰਾਜਾ ਬਣਾ ਦਿੰਦਾ ਹੈਗਾ। ਅਤੇ ਜਿਹੜੇ ਭਰੇ ਹੁੰਦੇ ਹਿਰਦੇ, ਜਿਨ੍ਹਾਂ ਵਿੱਚ ਅਗਿਆਨਤਾ ਭਰੀ ਹੁੰਦੀ ਹੈ, ਉਹਨਾਂ ਨੂੰ ਸਿਖਾ ਦਿੰਦਾ ਹੈ ਅਤੇ ਉਹਦੇ ਵਿੱਚ ਗਿਆਨ ਭਰ ਦਿੰਦਾ ਹੈ। ਇਹ ਉਹਦਾ ਵਿਵਹਾਰ ਹੈ, ਉਹਦਾ ਇਹ ਕੰਮ ਹੈਗਾ ਸੱਚ ਦਾ ਜਿਹੜਾ। ਆਪਣੀ ਮਾਇਆ ਆਪ ਪਸਾਰੀ, ਆਪੇ ਦੇਖਣ ਹਾਰਾ, ਨਾਨਾ ਰੂਪ ਧਰੇ ਬਹੁ ਰੰਗੀ, ਸਭ ਤੇ ਰਹੇ ਨਿਆਰਾ। ਹੁਣ ਆਪਣੀ ਮਾਇਆ ਉਹਨੇ ਆਪ ਹੀ ਪਸਾਰੀ ਹੋਈ ਹੈ ਅਤੇ ਆਪੇ ਦੇਖਣ ਵਾਲਾ ਹੈ। ਜਿਹੜਾ ਆਪਣਾ ਮੂਲ ਹੈ, ਜਿਹੜਾ ਹਿਰਦੇ ਵਿੱਚ ਸਾਹ ਲੈਂਦਾ ਹੈਗਾ, ਉਹਨੂੰ ਹੁਕਮ ਅਨੁਸਾਰ ਇਹ ਸਰੀਰ ਮਿਲਿਆ ਹੈ, ਅਤੇ ਹੁਣ ਉਹ ਇਹਨਾਂ ਗਿਆਨ ਇੰਦਰੀਆਂ ਦੁਆਰਾ ਆਪਣੇ ਚੋਜ ਕਰ ਦੇਖਦਾ ਹੈ ਅਤੇ ਆਪੇ ਉਹ ਪਸਾਰਾ ਕਰਦਾ। ਜਦੋਂ ਆਪਾਂ ਮਾਇਆ ਦੀਆਂ ਇੱਛਾਵਾਂ ਵਧਾ ਲੈਂਦੇ ਹਾਂ ਤਾਂ ਪਸਾਰਾ ਹੋ ਜਾਂਦਾ ਹੈਗਾ, ਪਰ ਦੇਖਣ ਵਾਲੇ ਵੀ ਆਪਾਂ ਆਪੇ ਹੀ ਹੁੰਦੇ ਹਾਂ। ਵੱਖਰੇ ਵੱਖਰੇ ਇਹ ਅਨੇਕਾਂ ਹੀ ਰੂਪ ਧਰੇ ਹੈ ਹਨ, ਫਿਰ ਵੀ ਉਹ ਸਾਰਿਆਂ ਤੋਂ ਨਿਆਰਾ ਰਹਿੰਦਾ ਹੈ। ਜਿਹਨੂੰ ਸੱਚ ਦੀ ਸਮਝ ਹੈਗੀ ਆ, ਜਿਹੜਾ ਹਿਰਦੇ ਵਿੱਚ ਸਾਹ ਲੈਂਦਾ ਹੈਗਾ, ਉਹ ਫਿਰ ਵੀ ਅਲਿਪਤ ਰਹਿੰਦਾ ਹੈਗਾ, ਕਿਉਂਕਿ ਉਹਨੂੰ ਇਹਨਾਂ ਸਾਰੀਆਂ ਚੀਜ਼ਾਂ ਦਾ ਗਿਆਨ ਹੁੰਦਾ ਹੈ। ਪਰ ਆਪਾਂ ਅਗਿਆਨਤਾ ਦੇ ਕਰਕੇ ਇਹ ਜਿਹੜੇ ਵੱਖਰੇ ਵੱਖਰੇ ਰੂਪ ਹੈ ਉਹਨਾਂ ਵਿੱਚ ਹੀ ਉਲਝ ਕੇ ਰਹਿ ਜਾਂਦੇ ਹਨ। ਅਗੰਤ ਅਪਾਰ ਅਲਖ ਨਿਰੰਜਨ, ਜੇ ਸਭ ਜਗ ਭਰਮਾਇਓ, ਸਗਲ ਭਰਮ ਤਜ ਨਾਨਕ ਪ੍ਰਾਣੀ, ਚਰਨ ਤਾਹੇ ਚਿੱਤ ਲਾਇਓ। ਹੁਣ ਜਿਹੜਾ ਅਗੰਤ ਹੈਗਾ, ਅਪਾਰ ਹੈਗਾ, ਅਲਖ ਨਿਰੰਜਨ, ਅਲਖ ਉਹਨੂੰ ਦੇਖਿਆ ਨਹੀਂ ਜਾ ਸਕਦਾ, ਨਿਰੰਜਨ ਮਾਇਆ ਤੋਂ ਪਰੇ ਹੈਗਾ, ਗਿਣਤੀ ਮਿਣਤੀ ਤੋਂ ਵੀ ਪਰੇ ਹੈ, ਉਹਨੇ ਇਹ ਸਾਰਾ ਜੱਗ ਇਹ ਭਰਮ ਵਿੱਚ ਪਾਇਆ ਹੋਇਆ ਹੈਗਾ। ਸਗਲ ਭਰਮ ਤਜ, ਸਾਰਾ ਭਰਮਾਂ ਨੂੰ ਛੱਡ ਕੇ, ਨਾਨਕ ਪ੍ਰਾਣੀ ਚਰਨ ਤਾਹੇ, ਉਹਦੇ ਚਰਨਾਂ ਵਿੱਚ ਚਿੱਤ ਲਾਉਣਾ ਚਾਹੀਦਾ, ਭਾਵ ਜੋ ਉਹਦੇ ਵਿੱਚ ਗੁਣ ਹੈ ਉਹਨਾਂ ਗੁਣਾਂ ਨੂੰ ਹਿਰਦੇ ਵਿੱਚ ਵਸਾਉਣਾ ਚਾਹੀਦਾ ਹੈ। ਉਹਨਾਂ ਗੁਣਾਂ ਨੂੰ ਹਿਰਦੇ ਵਿੱਚ ਵਸਾਉਣ ਦੇ ਨਾਲ ਇਹ ਭਰਮ ਤੋਂ ਉੱਪਰ ਉੱਠਿਆ ਜਾ ਸਕਦਾ ਹੈ। ਹੁਣ ਜਿਹੜੇ ਭਰਮ ਦੇ ਭੁੱਲੇ ਹੈ ਉਹਨੂੰ ਆਪਣੀ ਮਨ ਦੀ ਮਰਜ਼ੀ ਪਿੱਛੇ ਚੱਲਣ ਕਰਕੇ ਭਰਮ ਵਿੱਚ ਭੁੱਲੇ ਹਨ, ਪਰ ਜਿਹੜੇ ਗੁਰਮੁਖ ਹੈ, ਜਿਨ੍ਹਾਂ ਨੇ ਆਪਣਾ ਜਿਹੜਾ ਤਨ ਮਨ ਧਨ ਹੁਕਮ ਅੱਗੇ ਸੌਂਪਿਆ ਹੋਇਆ, ਕੰਪਲੀਟ ਸਰੈਂਡਰ ਕੀਤਾ ਹੋਇਆ, ਉਹਨਾਂ ਨੂੰ ਜਿਵੇਂ ਹੁਕਮ ਚਲਾਉਂਦਾ ਉਹ ਚੱਲਦੇ ਹਨ। ਹਰ ਗੁਣ ਗਾਏ ਸਦਾ ਰੰਗ ਰਾਤੇ, ਬਹੁੜ ਨ ਪਛੋਤਾਈਐ, ਭੱਬੈ ਭਾਲੇ ਗੁਰਮੁਖ ਬੂਝੇ, ਤਾਂ ਨਿਜ ਘਰ ਵਾਸਾ ਪਾਈਐ। ਭੱਬੇ ਭਵਜਲ ਮਾਰਗ ਬਿਖੜਾ, ਆਸ ਨਿਰਾਸਾ ਤਰੀਐ, ਗੁਰ ਪ੍ਰਸਾਦੀ ਆਪੋ ਚੀਨੇ, ਜੀਵ ਤਿਆਂ ਇਵ ਮਰੀਐ। ਸਤਿਗੁਰ ਜੀ ਉਪਦੇਸ਼ ਕਰਦੇ ਹਨ ਕਿ ਜਿਹੜੇ ਉਹ ਹਰ ਦੇ ਰੰਗ ਵਿੱਚ, ਸੱਚ ਦੇ ਰੰਗ ਵਿੱਚ ਰਤੇ ਰਹਿੰਦੇ ਹਨ, ਉਹਦੇ ਗੁਣ ਗਾਉਂਦੇ ਰਹਿੰਦੇ ਹਨ, ਅਤੇ ਇਸ ਕਰਕੇ ਉਹਨਾਂ ਨੂੰ ਪਛਤਾਉਣਾ ਨਹੀਂ ਪੈਂਦਾ। ਭੱਬੇ ਭਾਲੇ, ਜਿਹੜੇ ਗੁਰਮੁਖ ਸੱਚ ਦੀ ਖੋਜ ਕਰਦੇ ਹਨ ਅਤੇ ਉਹ ਹਰ ਦੇ ਗੁਣ ਗਾਉਂਦੇ ਸਦਾ ਹੀ ਸੱਚ ਦੇ ਰੰਗ ਵਿੱਚ ਰਤੇ ਰਹਿੰਦੇ ਹਨ, ਅਤੇ ਉਹਨਾਂ ਨੂੰ ਪਛਤਾਉਣਾ ਨਹੀਂ ਪੈਂਦਾ, ਅਤੇ ਉਹ ਨਿਜ ਘਰ ਵਿੱਚ ਵਾਸਾ ਕਰ ਲੈਂਦੇ ਹਨ। ਪਰ ਦੂਜੇ ਪਾਸੇ ਭੱਬੇ ਭਵਜਲ ਮਾਰਗ ਵਿਖੜਾ, ਜਿਹੜੇ ਆਪਣੀ ਮਨ ਦੀ ਮਰਜ਼ੀ ਪਿੱਛੇ ਚੱਲਦੇ ਹਨ, ਉਹਨਾਂ ਲਈ ਇਹ ਜਿਹੜਾ ਇੱਥੋਂ ਸੰਸਾਰ ਸਾਗਰ ਨੂੰ ਤਰਨਾ ਮੁਸ਼ਕਿਲ ਹੋ ਜਾਂਦਾ ਹੈ, ਕਿਉਂਕਿ ਉਹ ਆਪਣੀਆਂ ਇੱਛਾਵਾਂ ਵਿੱਚ ਫਸੇ ਹੁੰਦੇ ਹਨ। ਭਵਜਲ ਸੰਸਾਰ ਜਿਹੜਾ ਇਹਨੂੰ ਪਾਰ ਕਰਨਾ ਹੈ, ਕਹਿੰਦੇ ਆਸ ਨਿਰਾਸਾ ਤਰੀਏ। ਹੁਣ ਜਿਹੜੀਆਂ ਸੰਸਾਰੀ ਆਸਾਂ ਨੂੰ ਤਿਆਗ ਕੇ ਸੱਚ ਦੀ ਆਸ ਰੱਖਣੀ ਹੈ, ਇਹਨੂੰ ਆਸ ਨਿਰਾਸਾ ਤਰੀਏ ਕਿਹਾ ਗਿਆ ਹੈ। ਅਤੇ ਇਸ ਦੇ ਨਾਲ ਕੀ ਹੋਵੇਗਾ, ਕਹਿੰਦੇ ਗੁਰ ਪ੍ਰਸਾਦੀ ਆਪੋ ਚੀਨੇ, ਜੀਵ ਤਿਆਂ ਇਵ ਮਰੀਏ। ਕਹਿੰਦੇ ਗਿਆਨ ਦੀ ਕਿਰਪਾ ਨਾਲ ਆਪਣੇ ਆਪ ਨੂੰ ਖੋਜਾਂਗੇ, ਜਿਉਂਦੇ ਜੀ ਇਹਨਾਂ ਆਸਾਵਾਂ ਨੂੰ ਮਾਰ ਲਵਾਂਗੇ, ਇਹਨਾਂ ਇੱਛਾਵਾਂ ਤੋਂ ਉੱਪਰ ਉੱਠ ਜਾਵਾਂਗੇ ਮਾਇਆ ਦੀਆਂ ਤੋਂ, ਤਾਂ ਕਹਿੰਦੇ ਤਰਿਆ ਜਾ ਸਕਦਾ ਹੈ, ਨਹੀਂ ਤਾਂ ਇਹ ਮਾਰਗ ਵਿਖੜਾ ਹੈ। ਗੁਰ ਪ੍ਰਸਾਦੀ ਜੇ ਬੂਝਿਆ, ਆਸਾ ਤੇ ਭਇਆ ਨਿਰਾਸ, ਸਭ ਸੱਚ ਨਦਰੀ ਆਇਆ, ਜੋ ਆਤਮ ਭਇਆ ਉਦਾਸ। ਇਹਨਾਂ ਪੰਕਤੀਆਂ ਵਿੱਚ ਵੀ ਸਤਿਗੁਰੂ ਜੀ ਦਾ ਇਹੀ ਉਪਦੇਸ਼ ਹੈ ਕਿ ਗਿਆਨ ਦੀ ਕਿਰਪਾ ਨਾਲ ਜਿਹੜਾ ਬੁੱਝ ਲੈਂਦਾ ਹੈ ਕਿ ਇੱਛਾਵਾਂ ਦੇ ਕਰਕੇ ਹੀ ਇੱਥੇ ਆਪਾਂ ਫਸੇ ਹਾਂ, ਅਤੇ ਫਿਰ ਉਹ ਆਸਾ ਤੇ ਭਇਆ ਨਿਰਾਸ, ਉਹ ਇਹਨਾਂ ਜਿਹੜੀਆਂ ਸੰਸਾਰੀ ਆਸਾ ਵੱਲੋਂ ਨਿਰਾਸ ਹੋ ਜਾਂਦਾ ਹੈ। ਪਰ ਏਕ ਆਸ ਰਾਖੋ ਮਨ ਮਾਹੇ, ਸਰਬ ਰੋਗ ਨਾਨਕ ਮਿਟ ਜਾਹੇ। ਏਕ ਆਸ ਜ਼ਰੂਰ ਰੱਖਣੀ ਹੈ ਸੱਚ ਨੂੰ ਸਮਝਣ ਦੀ, ਅਤੇ ਉਹਦੇ ਨਾਲ ਹੀ ਸਾਰੇ ਰੋਗ ਮਿਟਣੇ ਹਨ। ਉਹ ਫਿਰ ਇੱਕ ਆਸ ਦੇ ਪਿੱਛੇ ਚੱਲਦਾ ਹੈ, ਬਾਕੀ ਜਿਹੜੀਆਂ ਸੰਸਾਰੀ ਆਸਾਂ ਵੱਲੋਂ ਨਿਰਾਸ਼ ਹੋ ਜਾਂਦਾ ਹੈ।
ਸਭ ਸੱਚ ਨਦਰੀ ਆਇਆ ਜੋ ਆਤਮ ਭਇਆ ਦਾਸ। ਕਹਿੰਦੇ ਜਦੋਂ ਆਤਮ ਜਿਹੜਾ ਆਪਣਾ ਮੂਲ ਹੈਗਾ ਉਹਨੂੰ ਸਮਝ ਆ ਜਾਂਦੀ ਹੈ, ਉਹ ਬੁੱਝ ਲੈਂਦਾ ਹੈ ਗਿਆਨ ਦੀ ਕਿਰਪਾ ਨਾਲ, ਅਤੇ ਫਿਰ ਉਹ ਅਦਾਸ ਹੋ ਜਾਂਦਾ ਹੈ, ਉੱਚਤਮ ਉਹਦੀ ਆਸ ਹੋ ਜਾਂਦੀ ਹੈ ਭਾਵ ਸੱਚ ਨੂੰ ਸਮਝਣ ਦੀ। ਸਭ ਸੱਚ ਨਜ਼ਰੀ ਆਇਆ, ਫਿਰ ਉਹਨੂੰ ਸਾਰਾ ਸੱਚ ਨਜ਼ਰ ਆਉਣ ਲੱਗ ਜਾਂਦਾ ਕਿ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਕਿ ਹਰੇਕ ਦੇ ਹਿਰਦੇ ਵਿੱਚ ਜਿਹੜਾ ਸਾਹ ਲੈਂਦਾ ਉਹ ਗੋਬਿੰਦ ਹੈ, ਪਰ ਇੱਛਾਵਾਂ ਦੇ ਕਰਕੇ ਉਹ ਇੱਥੇ ਫਸਿਆ ਹੋਇਆ ਹੈ। ਮਾਇਆ ਮਾਇਆ ਕਰ ਮੂਏ, ਮਾਇਆ ਕਿਸੇ ਨਾ ਸਾਥ, ਹੰਸ ਚੱਲੇ ਉੱਠ ਡੁੰਮਣੋ, ਮਾਇਆ ਭੂਲੀ ਆਤ। ਮਨ ਝੂਠਾ ਜਮ ਜੋਹਿਆ, ਔਗਣ ਚੱਲੇ ਨਾਲ, ਮਨ ਮੇ ਮਨ ਉਲਟੋ ਮਰੇ, ਜੇ ਗੁਣ ਹੋਵੇ ਨਾਲ। ਸਤਿਗੁਰ ਜੀ ਉਪਦੇਸ਼ ਕਰਦੇ ਹਨ ਕਿ ਮਾਇਆ ਜਿਹੜੇ ਕਰਦੇ ਹੋ ਇੱਥੋਂ ਆਪਣਾ ਸਮਾਂ ਖਰਾਬ ਕਰਕੇ ਚਲੇ ਜਾਂਦੇ ਹਨ, ਅਤੇ ਮਾਇਆ ਜਿਹੜੀ ਕਿਸੇ ਦੇ ਸਾਥ ਨਹੀਂ ਜਾਂਦੀ ਹੈਗੀ। ਜਿਹੜਾ ਇਹਦੇ ਵਿੱਚ ਬੋਲਦਾ ਹੈ, ਸਾਹ ਲੈਂਦਾ ਹੈਗਾ, ਹੰਸ ਜਿਹੜਾ ਹੈਗਾ ਉਹ ਵਿੱਚੋਂ ਉੱਠ ਕੇ ਚਲਾ ਜਾਂਦਾ, ਭਾਵ ਸਰੀਰ ਨੂੰ ਛੱਡ ਜਾਂਦਾ ਹੈ, ਅਤੇ ਮਾਇਆ ਉੱਥੇ ਦੀ ਉੱਥੇ ਢਹਿ ਢੇਰੀ ਹੋ ਜਾਂਦਾ ਸਰੀਰ ਉੱਥੇ ਹੀ। ਇਸੇ ਤਰ੍ਹਾਂ ਦਸਮ ਗ੍ਰੰਥ ਵਿੱਚ ਬਚਨ ਆਉਂਦਾ ਹੈ, ਭਉਨ ਭੰਡਾਰ ਸਭੇ ਬਰ ਨਾਰਸ, ਅੰਤ ਦੂਜੇ ਕੋਈ ਸਾਥ ਨਾ ਦੇ ਹੈ, ਆਨ ਕੀ ਬਾਤ ਚਲਾਹੇ ਉਹ ਕਾਹੇ ਕੋ, ਸੰਗ ਕੀ ਦੇ ਨਾ ਸੰਗ ਸਿਦੇ ਹੈ। ਕਹਿੰਦੇ ਚਾਹੇ ਜਿੰਨੇ ਮਰਜ਼ੀ ਭੰਡਾਰ ਭਰੇ ਹੋਏ, ਖਜ਼ਾਨੇ ਭਰੇ ਹੋਏ ਹਨ, ਅਤੇ ਜਿਹੜੀ ਤੇਰੀ ਬੁੱਧੀ ਹੈਗੀ ਆ ਉਹ ਵੀ ਤੇਰੇ ਨਾਲ ਜਾਣੀ ਨਹੀਂ ਹੈਗੀ। ਜਿਹੜੀ ਸੰਸਾਰੀ ਬੁੱਧੀ, ਜਿਹੜਾ ਸੰਸਾਰੀ ਗਿਆਨ ਹੈ, ਕਿਉਂਕਿ ਸਭੇ ਬੁੱਧੀ ਜਾਲੀਨ ਰਹਿ ਤਤ ਗਿਆਨ, ਇਹਨੇ ਵੀ ਤੇਰੇ ਨਾਲ ਨਹੀਂ ਜਾਣਾ ਹੈਗਾ। ਕਿ ਤਤ ਗਿਆਨ ਹੀ ਜਾ ਸਕਦਾ ਹੈ, ਸੰਸਾਰੀ ਗਿਆਨ ਅੱਗੇ ਜਾਂਦਾ ਨਹੀਂ ਹੈਗਾ। ਕਹਿੰਦੇ ਆਨ ਕੀ ਬਾਤ ਚਲਾਹੇ ਉਹ ਕਾਹੇ ਕੋ, ਸੰਗ ਕੀ ਦੇ ਨਾ ਸੰਗ ਸਦੇਹ। ਕਹਿੰਦੇ ਹੋਰ ਦੀ ਤੂੰ ਗੱਲ ਛੱਡ ਕੀ, ਕਿ ਉਹ ਨਹੀਂ ਜਾਏਗਾ ਤੇਰੇ ਨਾਲ, ਇਹ ਨਹੀਂ ਜਾਏਗਾ। ਜਿਹੜਾ ਤੇਰਾ ਸਰੀਰ ਹੈਗਾ ਇਹ ਵੀ ਤੇਰੇ ਨਾਲ ਨਹੀਂ ਜਾਣਾ ਹੈਗਾ, ਅਤੇ ਤੂੰ ਬਾਕੀਆਂ ਦੀਆਂ ਗੱਲਾਂ ਤਾਂ ਛੱਡ ਦੇ ਕਿ ਤੇਰੇ ਨਾਲ ਕੁਛ ਜਾ ਸਕਦਾ ਹੈ। ਇਸ ਕਰਕੇ ਤੇ ਉਪਦੇਸ਼ ਦਿੱਤਾ ਗਿਆ ਹੈ ਕਿ ਮਾਇਆ ਦੀਆਂ ਇੱਛਾਵਾਂ ਵਿੱਚ ਫਸੇ ਜਦੋਂ ਆਪਾਂ, ਅਤੇ ਆਪਣਾ ਜਿਹੜਾ ਹੈਗਾ ਅੱਗੇ ਨਾਲ ਕੁਛ ਜਾਣ ਵਾਲਾ ਨਹੀਂ ਹੈਗਾ। ਇਸ ਕਰਕੇ ਜਦੋਂ ਆਪਣਾ ਜਿਹੜਾ ਸਾਹ ਲੈਂਦਾ ਹੈ ਹੰਸ, ਉਹ ਛੱਡ ਕੇ ਜਾਂਦਾ ਹੈ, ਅਤੇ ਜਿਹੜਾ ਸਰੀਰ ਢਹਿ ਢੇਰੀ ਹੋ ਜਾਂਦਾ, ਫਿਰ ਆਪਾਂ ਉਹਨੂੰ ਅੱਗੇ ਉਹਦਾ ਕਿਰਿਆ ਕਰਮ ਕਰਦੇ ਹਾਂ। ਮਨ ਝੂਠਾ ਜਮ ਜੋਹਿਆ, ਔਗਣ ਚੱਲੇ ਨਾਲ, ਮਨ ਮੇ ਮਨ ਉਲਟੋ ਮਰੇ, ਜੇ ਗੁਣ ਹੋਵੇ ਨਾਲ। ਸਤਿਗੁਰ ਜੀ ਉਪਦੇਸ਼ ਕਰਦੇ ਹਨ ਕਿ ਮਨ ਜਿਹੜਾ ਹੈ ਝੂਠਾ ਹੈਗਾ, ਅਤੇ ਜਮ ਇਹਦੇ 'ਤੇ ਨਿਗਾਹ ਰੱਖਦਾ ਹੈ, ਕਿਉਂਕਿ ਇਹਦੇ ਵਿੱਚ ਔਗਣ ਹਨ। ਔਗਣ ਕਾਹਦੇ ਹਨ? ਨਾਨਕ ਔਗਣ ਜੇਤਰੇ ਤੇਤੇ ਗਲੀ ਜੰਜੀਰ। ਹੁਣ ਜਿੰਨੇ ਵੀ ਔਗਣ ਹਨ, ਮਾਇਆ ਦੀਆਂ ਇੱਛਾਵਾਂ ਹਨ, ਉਹ ਗਲੇ ਵਿੱਚ ਇਹਦੇ ਜੰਜੀਰਾਂ ਹੈਗੀਆਂ। ਮਨ ਮੇ ਮਨ ਉਲਟੋ ਮਰੇ, ਜੇ ਗੁਣ ਹੋਵੇ ਨਾਲ। ਮਨ ਜੇ ਇਹ ਸੰਸਾਰੀ ਇੱਛਾ ਨੂੰ ਤਿਆਗ ਕੇ ਮਰ ਜਾਵੇ, ਭਾਵ ਸੰਸਾਰੀ ਇੱਛਾ ਨੂੰ ਤਿਆਗ ਦੇਵੇ, ਤਾਂ ਗੁਣ ਪੈਦਾ ਕਰ ਲਵੇ, ਤਾਂ ਫਿਰ ਇਹ ਤਰ ਸਕਦਾ ਹੈ। ਮੇਰੀ ਮੇਰੀ ਕਰ ਮੂਏ, ਬਿਨ ਨਾਵੈ ਦੁਖ ਭਾਲ, ਗੜ੍ਹ ਮੰਦਰ ਮਹਿਲਾ ਕਹਾਂ, ਜਿਉ ਬਾਜੀ ਦੀਵਾਨ। ਨਾਨਕ ਸੱਚੇ ਨਾਮ ਵਿਣ, ਝੂਠਾ ਆਵਣ ਜਾਣ, ਆਪੇ ਚਤਰ ਸਰੂਪ ਹੈ, ਆਪੇ ਜਾਣ ਸੁਜਾਨ। ਕਹਿੰਦੇ ਮੇਰੀ ਮੇਰੀ ਕਰਦੇ ਇੱਥੋਂ ਮਰ ਜਾਂਦੇ ਹਨ, ਸੱਚ ਨੂੰ ਸਮਝਣ ਤੋਂ ਬਗੈਰ ਦੁੱਖ ਪਾਉਂਦੇ ਹਨ। ਕਹਿੰਦੇ ਗੜ੍ਹ ਮੰਦਰ ਮਹਿਲਾਂ ਕਹਾਂ, ਕਹਿੰਦੇ ਜਿਹੜੇ ਇੱਥੇ ਕਿਲ੍ਹੇ ਹੈਗੇ ਆ, ਜਾਂ ਸੁੰਦਰ ਮੰਦਰ ਬਣਾਏ ਆ, ਜਾਂ ਹੋਰ ਮਹਿਲ ਬਣਾਏ ਹਨ, ਕਹਿੰਦੇ ਤਾਂ ਜਿਵੇਂ ਬਾਜੀਗਰ ਦਾ ਦੀਵਾਨ ਹੁੰਦਾ, ਜਿਵੇਂ ਬਾਜੀ ਪਾਉਂਦਾ ਹੈ, ਥੋੜ੍ਹੀ ਦੇਰ ਵਿੱਚ ਲੋਕਾਂ ਨੂੰ ਭਰਮਾ ਕੇ ਅਖੀਰ ਵਿੱਚ ਆਪਣਾ ਸਾਰਾ ਕੁਛ ਸਮੇਟ ਕੇ ਚਲਾ ਜਾਂਦਾ ਹੈ। ਇਹ ਤਾਂ ਇਹੋ ਜਿਹੀ ਗੱਲ ਹੈਗੀ ਆ, ਕਿਉਂਕਿ ਇੱਥੇ ਰਹਿਣਾ ਹੈ ਨਹੀਂ ਕਿਸੇ ਨੇ, ਟੈਂਪਰਰੀ ਆਪਾਂ ਨੂੰ ਇਹ ਸਰੀਰ ਮਿਲਿਆ ਹੈ, ਅਤੇ ਬਾਅਦ ਵਿੱਚ ਉਹਨਾਂ ਨੇ ਜਦੋਂ ਸਰੀਰ ਵਾਪਸ ਲੈ ਲਿਆ, ਅਤੇ ਚਾਹੇ ਆਪਣੇ ਕੋਲ ਜੋ ਮਰਜ਼ੀ ਹੈ, ਕਿਸੇ ਕੋਲ ਕੋਈ ਕਿਲ੍ਹਾ ਹੈਗਾ, ਮੰਦਰ ਹੈਗਾ, ਜਾਂ ਮਹਿਲ ਹੈਗਾ, ਉਹ ਤਾਂ ਇੱਥੇ ਹੀ ਰਹਿ ਜਾਣਾ ਹੈ। ਨਾਨਕ ਸੱਚੇ ਨਾਮ ਬਿਨ, ਝੂਠਾ ਆਵਣ ਜਾਣ। ਕਿ ਸੱਚ ਦੇ ਨਾਮ ਤੋਂ ਬਗੈਰ ਇਹ ਬਾਕੀ ਸਾਰਾ ਕੁਛ ਜਿਹੜਾ ਹੈਗਾ ਝੂਠਾ ਆਉਣ ਜਾਣ ਹੈਗਾ, ਇਹਦੇ ਵਿੱਚੋਂ ਕੁਛ ਵੀ ਲੱਭਣ ਵਾਲਾ ਨਹੀਂ ਹੈ। ਆਪੇ ਚਤੁਰ ਸਰੂਪ ਹੈ, ਆਪੇ ਜਾਣ ਸਜਾਣ। ਕਿਉਂਕਿ ਇਹ ਮਨ ਜਿਹੜਾ ਹੈਗਾ, ਇਹਦੇ ਕੋਲ ਜਿਹੜੀ ਸਵੈ ਭੰਗ ਦੀ ਸ਼ਕਤੀ ਹੈਗੀ ਆ, ਜੇ ਇਹ ਸੱਚ ਨੂੰ ਸਮਝ ਲਵੇ, ਹੁਕਮ ਵਿੱਚ ਚੱਲਣ ਲੱਗ ਜਾਵੇ, ਤਾਂ ਇਹ ਚਤੁਰ ਸਰੂਪ ਬਣ ਜਾਂਦਾ ਹੈ। ਪਰ ਜੇ ਇਹ ਆਪਣੀਆਂ ਮਾਇਆ ਦੀਆਂ ਇੱਛਾਵਾਂ ਪਿੱਛੇ ਲੱਗ ਜਾਵੇ, ਤਾਂ ਫਿਰ ਇਹ ਮੂਰਖ ਬਣ ਜਾਂਦਾ ਹੈ। ਇਸ ਕਰਕੇ ਜਿਹੜਾ ਇਸ ਚੀਜ਼ ਨੂੰ ਸਮਝ ਲੈਂਦਾ ਹੈ, ਹੁਕਮ ਵਿੱਚ ਚੱਲਦਾ ਹੈ ਸਰੈਂਡਰ ਹੋ ਕੇ, ਉਹ ਚਤੁਰ ਸਰੂਪ ਬਣ ਜਾਂਦਾ ਹੈ। ਆਪਣੇ ਆਪ ਨੂੰ ਜਾਣ ਕੇ ਉਹ ਸਜਾਣ ਬਣ ਜਾਂਦਾ ਹੈ। ਪਰ ਜਿਹੜਾ ਇਸ ਚੀਜ਼ ਨੂੰ ਨਹੀਂ ਜਾਣਦਾ, ਉਹ ਇੱਥੇ ਫਸਿਆ ਰਹਿੰਦਾ ਹੈ। ਜੋ ਆਵੇ ਸੇ ਜਾਏ ਫੁਨ, ਆਏ ਗਏ ਪਛੁਤਾਹੇ, ਲੱਖ 84 ਮੇਦਨੀ, ਘਟੇ ਨਾ ਵਧੇ ਅਤਾਹੇ। ਸੇ ਜਨ ਉਬਰੇ ਜਿਨ ਹਰ ਭਾਇਆ, ਧੰਦਾ ਮੂਆ ਵਿਗੂਤੀ ਮਾਇਆ। ਜੋ ਆਇਆ ਹੈਗਾ ਉਹਨੇ ਇੱਥੋਂ ਜਾਣਾ ਹੀ ਹੈ, ਪਰ ਪਛਤਾ ਕੇ ਜਾਂਦਾ ਹੈ, ਜਿਹੜਾ ਇੱਥੋਂ ਕੁਛ ਖੱਟ ਕੇ ਨਹੀਂ ਜਾਂਦਾ। ਕਿਉਂਕਿ ਜਿਹੜੀ ਲੱਖ 84 ਹੈਗੀ,
ਜਿਹੜੀ ਜੂਨ ਕਹਿ ਲਓ 84 ਮੇਤ ਨਹੀਂ, ਇਹਦੇ ਵਿੱਚ ਜੋ ਕੁਛ ਪਾਇਆ ਸੋ ਏਕਾ ਵਾਰ, ਸਾਰਾ ਕੁਛ ਇੱਕ ਵਾਰ ਪਾਇਆ ਗਿਆ ਹੈਗਾ। ਚਾਹੇ ਕੋਈ ਇੱਥੇ ਸਰੀਰ ਛੱਡ ਕੇ ਚਲੇ ਜਾਂਦਾ ਹੈ ਅਤੇ ਚਾਹੇ ਆ ਜਾਂਦਾ ਹੈ, ਇੱਥੇ ਕੁਛ ਵਾਧਾ ਘਟਦਾ ਨਹੀਂ ਹੈਗਾ। ਨਾ ਕੁਛ ਆਇਬੋ ਨਾ ਕੁਛ ਜਾਇਬੋ, ਰਾਜਾ ਰਾਮ ਕੀ ਦੁਹਾਈ। ਇਸ ਤਰ੍ਹਾਂ ਇਹ ਵੀ ਬਚਨ ਆਉਂਦਾ ਹੈ ਕਿ ਇੱਥੇ ਨਾ ਕੁਛ ਆਉਂਦਾ ਹੈ ਅਤੇ ਨਾ ਕੁਛ ਜਾਂਦਾ ਹੈ, ਅਤੇ ਰਾਮ ਦੀ ਇਹ ਅਸੀਂ ਅਗਵਾਈ ਦੇ ਹੇਠ ਕਹਿ ਰਹੇ ਹਾਂ ਕਿ ਰਾਮ ਨੇ ਸਾਨੂੰ ਜੋ ਬੁਲਾਇਆ ਉਹ ਬੋਲਦੇ ਹਾਂ। ਇਸੇ ਤਰ੍ਹਾਂ ਸੁਖਮਨੀ ਸਾਹਿਬ ਵਿੱਚ ਵੀ ਆਉਂਦਾ ਹੈ, ਨੈ ਕਿਛ ਜਨਮੇ ਨੈ ਕਿਛ ਮਰੇ, ਆਪਨ ਚਲਤ ਆਪ ਹੀ ਕਰੇ, ਆਵਣ ਜਾਣ ਦ੍ਰਿਸ਼ਟ ਅਨਦ੍ਰਿਸ਼ਟ, ਆਗਿਆਕਾਰੀ ਤਾਰੀ ਸਭ ਸ੍ਰਿਸ਼ਟ। ਕਹਿੰਦੇ ਨਾ ਕੁਛ ਜੰਮਦਾ ਅਤੇ ਨਾ ਕੁਛ ਮਰਦਾ ਹੈਗਾ, ਅਤੇ ਇਹ ਜਿਹੜਾ ਸੱਚ ਸਰੂਪ ਹੈਗਾ ਉਹ ਆਪਣੇ ਚਲਤ ਆਪ ਹੀ ਕਰਦਾ ਹੈਗਾ, ਅਤੇ ਕਦੀ ਦ੍ਰਿਸ਼ਟਮਾਨ ਹੋ ਜਾਂਦਾ ਅਤੇ ਕਦੀ ਅਨਦ੍ਰਿਸ਼ਟ ਹੋ ਜਾਂਦਾ ਹੈਗਾ। ਆਪਣਾ ਮੂਲ ਹੈ, ਜਦੋਂ ਉਹਦੇ ਅੰਦਰ ਇੱਛਾ ਪੈਦਾ ਹੁੰਦੀ ਹੈ ਤਾਂ ਉਹ ਸਰੀਰ ਧਾਰਨ ਕਰਦਾ ਹੈ। ਸਰੀਰ ਧਾਰਨ ਕਰਕੇ ਉਹਨੂੰ ਗਿਆਨ ਇੰਦਰੀ ਮਿਲਦੇ ਗਿਆਨ ਲੈਣ ਦੇ ਲਈ। ਇਸ ਤਰ੍ਹਾਂ ਉਹ ਦ੍ਰਿਸ਼ਟਮਾਨ ਹੋ ਕੇ ਗਿਆਨ ਇੰਦਰੀਆਂ ਦੁਆਰਾ ਆਪਣਾ ਗਿਆਨ ਪੂਰਾ ਕਰਦਾ ਹੈ। ਗਿਆਨ ਪੂਰਾ ਕਰਕੇ ਸਰੀਰ ਨੂੰ ਛੱਡ ਕੇ ਫਿਰ ਉਹ ਗੁਪਤ ਹੋ ਜਾਂਦਾ ਹੈ। ਹੁਣ ਅਸਲ ਵਿੱਚ ਜਿਹੜਾ ਵੀ ਇੱਥੇ ਕੁਛ ਆਪਾਂ ਨੂੰ ਦਿਸਦਾ ਹੈ ਇਹ ਅਗਿਆਨਤਾ ਦਾ ਰੂਪ ਹੈਗਾ। ਅਸਲੀਅਤ ਵਿੱਚ ਦੇਖੀਏ ਤਾਂ ਜਿਹੜਾ ਨਾ ਕੁਛ ਜਨਮਦਾ, ਨਾ ਕੁਛ ਜੰਮਦਾ ਅਤੇ ਨਾ ਕੁਛ ਮਰਦਾ। ਜੇ ਮਰਦਾ ਹੈ ਤਾਂ ਅਗਿਆਨਤਾ ਭਰਮ ਮਰਦਾ ਹੈ ਤਾਂ ਉਹ ਗਿਆਨਵਾਨ ਹੋ ਜਾਂਦਾ ਹੈ, ਅਤੇ ਜੇ ਕੋਈ ਗਿਆਨਵਾਨ ਤੋਂ ਅਗਿਆਨੀ ਬਣ ਜਾਂਦਾ ਹੈ ਤਾਂ ਉਹਦਾ ਪ੍ਰਗਟ ਰੂਪ ਜਿਹੜਾ ਸਰੀਰ ਸਾਹਮਣੇ ਦਿਸਣ ਲੱਗ ਜਾਂਦਾ ਹੈਗਾ। ਇਸ ਕਰਕੇ ਇੱਥੇ ਜਿਹੜੀ ਜੋ ਕੁਛ ਪਾਇਆ ਸੋ ਏਕਾ ਵਾਰ, ਕਰ ਕਰ ਵੇਖੇ ਸਿਰਜਣਹਾਰ। ਜਿਹੜਾ ਸਿਰਜਣਹਾਰਾ ਉਹਨੇ ਸਾਰਾ ਕੁਛ ਇੱਕੋ ਹੀ ਵਾਰ ਪਾਇਆ ਹੈ, ਅਤੇ ਉਹ ਇਹਨੂੰ ਦੇਖ ਕੇ ਅੱਗੇ ਤੋਂ ਅੱਗੇ ਗਿਆਨ ਵੀ ਦੇ ਰਿਹਾ ਹੈਗਾ। ਹੋਰ ਉਸ ਤਰ੍ਹਾਂ ਕੋਈ ਇਹਦੇ ਵਿੱਚ ਘਟਦਾ ਵਾਧਾ ਨਹੀਂ ਹੈਗਾ। ਸੇ ਜਨ ਉਭਰੇ ਜਿਨ ਹਰ ਭਾਇਆ, ਧੰਦਾ ਮੂਆ ਵਿਗੂਤੀ ਮਾਇਆ। ਕਹਿੰਦੇ ਉਹ ਜਨ ਉਭਰਦੇ ਹਨ ਜਿਨ੍ਹਾਂ ਨੂੰ ਸੱਚ ਚੰਗਾ ਲੱਗ ਜਾਂਦਾ ਹੈ, ਹੁਕਮ ਚੰਗਾ ਲੱਗ ਜਾਂਦਾ, ਭਾਣਾ ਚੰਗਾ ਲੱਗ ਜਾਂਦਾ ਹੈ। ਫਿਰ ਉਹਨਾਂ ਦਾ ਧੰਦਾ ਜਿਹੜਾ ਹੈਗਾ, ਧੰਦਾ ਕਰਨ ਦੀ ਇੱਛਾ ਮੁੱਕ ਜਾਂਦੀ ਹੈਗੀ ਆ। ਜਿੰਨਾ ਚਿਰ ਮਾਇਆ ਦੀ ਇੱਛਾ ਵਿੱਚ ਆਪਾਂ ਗਵਾਚੇ ਹੈਗੇ ਆ ਅਤੇ ਉਹਨਾਂ ਚਿਰ ਆਪਣੇ ਲਈ ਧੰਦਾ ਹੈਗਾ, ਅਤੇ ਉਹਨਾਂ ਨੂੰ ਜਦੋਂ ਸੱਚ ਦੀ ਸਮਝ ਆ ਜਾਂਦੀ ਹੈ ਅਤੇ ਉਹ ਜਿਹੜਾ ਧੰਦਾ ਉਹਨਾਂ ਦਾ ਮਰ ਜਾਂਦਾ, ਅਤੇ ਮਾਇਆ ਦੀ ਵਿੱਚ ਫਿਰਤੀ ਰਹਿੰਦੀ ਹੈ ਉਹ ਤੋਂ ਉੱਪਰ ਉੱਠ ਜਾਂਦੇ ਹਨ। ਜੋ ਦੀਸੇ ਸੋ ਚਾਲਸੀ, ਕਿਸ ਕੋ ਮੀਤ ਕਰਿਓ, ਜੀਓ ਸਮੱਪੋ ਆਪਣਾ, ਤਨ ਮਨ ਆਗੇ ਦਿਓ, ਅਸਥਰ ਕਰਦਾ ਤੂੰ ਧਣੀ, ਤਿਸ ਹੀ ਕੀ ਮੈਂ ਓਟ, ਗੁਣ ਕੀ ਮਾਰੀ ਹਉ ਮੂਈ, ਸ਼ਬਦ ਰਤੀ ਮਨ ਝੋਟ। ਕਹਿੰਦੇ ਜੋ ਕੁਛ ਦਿਸਦਾ ਹੈਗਾ ਉਹ ਚੱਲਣ ਵਾਲਾ ਹੈ, ਅਤੇ ਫਿਰ ਕਹਿੰਦੇ ਮਿੱਤਰ ਕਿਹਨੂੰ ਬਣਾਈਏ, ਕਿਉਂਕਿ ਜਿੰਨਾ ਕੁਛ ਵੀ ਜੋ ਕੁਛ ਆਪਣੀਆਂ ਅੱਖਾਂ ਨਾਲ ਦਿਸਦਾ ਇਹ ਮਾਇਆ ਹੈਗੀ ਹੈ। ਬਿਨ ਸੇ ਗੋ ਰੂਪ ਦੇਖੇਗੀ ਦੁਨੀਆ। ਜਦੋਂ ਤੁਸੀਂ ਆਪਣੇ ਆਪ ਨੂੰ ਦੇਖਦਾ ਹੈ, ਜਦੋਂ ਕੋਈ ਦੇਖਦਾ ਹੈ, ਓਬਜ਼ਰਵ ਕਰਦਾ ਹੈ, ਸਮਝਦਾ ਹੈ, ਦੇਖਦਾ ਹੈ ਪਹਿਲਾਂ ਬੱਚਾ ਸੀ, ਫਿਰ ਉਹ ਵੱਡਾ ਹੋਇਆ, ਵੱਡਾ ਹੋ ਕੇ ਵਿਆਹ ਕੀਤਾ, ਫਿਰ ਅੱਗੇ ਬੱਚੇ ਹੋ ਗਏ, ਫਿਰ ਉਹ ਬੁੱਢਾ ਹੋ ਰਿਹਾ ਹੈਗਾ। ਜਦੋਂ ਇਹ ਸਾਰੀ ਚੀਜ਼ ਨੂੰ ਦੇਖਦੇ ਹਾਂ ਫਿਰ ਪਤਾ ਲੱਗਦਾ ਹੈ ਕਿ ਜੋ ਦਿਸੇ ਸੋ ਚਾਲਸੀ, ਇਹ ਜਿਹੜਾ ਦਿਸਦਾ ਸਰੀਰ ਹੈਗਾ ਇਹਨੇ ਚਲੇ ਜਾਣਾ ਹੈ, ਫਿਰ ਮਿੱਤਰ ਕਿਹਨੂੰ ਬਣਾਉਣਾ ਹੈ। ਇਹ ਗੱਲ ਬੁੱਝਣ ਵਾਲੀ ਹੈ ਕਿ ਜਿਹੜਾ ਇੱਥੇ ਮਿੱਤਰ ਕੌਣ ਹੈ, ਕੌਣ ਇਹਾਂ ਜਗ ਮੀਤ, ਕਿ ਇੱਥੇ ਮਿੱਤਰ ਕੀ ਹੈਗਾ। ਮਿੱਤਰ ਇੱਥੇ ਗੁਣ ਹੈਗੇ ਆ। ਸੱਚ ਦਾ ਜਿਹੜਾ ਗੁਰਬਾਣੀ ਦਾ ਉਪਦੇਸ਼ ਸੁਣ ਕੇ ਮੰਨਣਾ, ਉਹ ਜਿਹੜੀ ਉਹਨੇ ਆਪਣੀ ਹੈਲਪ ਕਰਨੀ ਹੈਗੀ ਹੈ। ਬਾਕੀ ਹੋਰ ਜਿਹੜਾ ਸੰਸਾਰੀ ਚੀਜ਼ਾਂ ਉਹ ਤਾਂ ਨਾਲ ਜਾਣੀਆਂ ਨਹੀਂ ਹੈਗੀਆਂ। ਇਸ ਕਰਕੇ ਕਹਿੰਦੇ ਜੀਓ ਸਮੱਪੋ ਆਪਣਾ, ਤਨ ਮਨ ਆਗੇ ਦਿਓ। ਜਿਹੜਾ ਆਪਣਾ ਮੂਲ ਹੈ ਉਹਦਾ ਜਿਹੜਾ ਧਿਆਨ ਹੈਗਾ ਇਹ ਆਪਣਾ ਜੀਓ ਹੈਗਾ, ਇਹਨੂੰ ਉਹਦੇ ਅੱਗੇ ਦੇ ਦੇਣਾ ਚਾਹੀਦਾ ਹੈਗਾ। ਕਿਉਂਕਿ ਅਸਥਰ ਕਰਤਾ ਤੂੰ ਧਣੀ, ਤਿਸ ਹੀ ਕੀ ਮੈਂ ਓਟ। ਕਹਿੰਦੇ ਉਹ ਅਸਥਿਰ ਕਰਤਾ ਹੈਗਾ, ਜਿੰਨਾ ਚਿਰ ਸਰੀਰ ਵਿੱਚ ਉਹ ਅਸਥਿਰ ਕਰਤਾ ਹੈਗਾ, ਅਤੇ ਉਹ ਧਨਵਾਨ ਵੀ, ਉਹਦੇ ਕੋਲ ਗਿਆਨ ਵੀ ਹੈਗਾ, ਅਤੇ ਉਹਦੀ ਆਪਾਂ ਨੂੰ ਓਟ ਆਸਰਾ ਲੈਣਾ ਚਾਹੀਦਾ ਹੈਗਾ। ਗੁਣ ਕੀ ਮਾਰੀ ਹਉ ਮੂਈ, ਸ਼ਬਦ ਰਤੀ ਮਨ ਝੋਟ। ਗੁਣ ਪੈਦਾ ਕਰਨ ਤੋਂ ਬਾਅਦ ਇਹ ਹਉ ਮਰਦੀ ਹੈ। ਜਿੰਨਾ ਚਿਰ ਅਵਗੁਣ ਹੈ ਉਨਾ ਚਿਰ ਮੈਂ ਮੇਰੀ ਜਿਹੜੀ ਛੁੱਟਦੀ ਨਹੀਂ ਹੈ। ਸ਼ਬਦ ਰਤੀ ਮਨ ਝੋਟ। ਜਦੋਂ ਅੰਦਰ 8 ਜਿਹੜੇ ਗੁਣ ਪੈਦਾ ਹੋ ਜਾਂਦੇ ਹਨ ਅਤੇ ਉਦੋਂ ਹਉਮੈ ਮਰਦੀ ਹੈ, ਅਤੇ ਫਿਰ ਜਿਹੜਾ ਸ਼ਬਦ ਦੇ ਵਿੱਚ ਇਹ ਮਨ ਜਿਹੜਾ ਸੱਚਮੁੱਚ ਜਾਂਦਾ ਹੈ। ਸ਼ਬਦ ਰਤੀ ਮਨ ਝੋਟ। ਜਦੋਂ ਮਨ ਵਿੱਚ ਫਿਰ ਇਹ ਚੋਟ ਲੱਗਦੀ ਹੈ ਕਿ ਤੂੰ ਤਾਂ ਸਤ ਸਰੂਪ ਹੈ, ਅਤੇ ਹਉਮੈ ਕਿੱਥੋਂ ਆ ਗਈ। ਕਹਿੰਦੇ ਹਉਮੈ ਕਿੱਥੋਂ ਉਪਜੈ, ਕਿਤ ਸੰਜਮ ਇਹ ਜਾਏ, ਕਿਰਪਾ ਕਰੇ ਜੇ ਆਪਣੀ, ਗੁਰ ਕਾ ਸ਼ਬਦ ਕਮਾਏ, ਨਾਨਕ ਕਹੇ ਸੁਣੋ ਜਨੋ, ਇਤ ਸੰਜਮ ਦੁੱਖ ਜਾਏ। ਹੁਣ ਆਪਣੇ 'ਤੇ ਕਿਰਪਾ ਮਨ ਨੇ ਇਹੋ ਹੀ ਕਰਨੀ ਕਿ ਆਪਣੇ ਔਗੁਣ ਛੱਡਣੇ ਹੈਗੇ। ਜੇ ਔਗੁਣ ਛੱਡ ਦੇਵੇ, ਗੁਣ ਪੈਦਾ ਕਰ ਲਵੇ, ਤਾਂ ਫਿਰ ਜਿਹੜੀ ਇਹਦੀ ਹਉਮੈ ਛੁੱਟ ਜਾਂਦੀ ਹੈ। ਹਉਮੈ ਛੁੱਟਣ ਦੇ ਨਾਲ ਜਿਹੜਾ 3 ਲੋਕ ਦਾ ਭਰਮ ਹੈਗਾ, ਜਿਹੜਾ ਅੰਡਾ ਉਹ ਵੀ ਫੁੱਟ ਜਾਂਦਾ ਹੈ, ਅਤੇ ਇਹਨੂੰ ਫਿਰ ਸਾਰਾ ਕੁਛ ਸਭ ਸੱਚ ਨਜ਼ਰ ਹੀ ਆਇਆ ਜਬ ਆਤਮ ਭਇਆ ਦਾਸ। ਫਿਰ ਇਹਨੂੰ ਸਾਰਾ ਕੁਛ ਸੱਚ ਨਜ਼ਰ ਆਉਣ ਲੱਗ ਜਾਂਦਾ ਕਿ ਸਾਰਾ ਕੁਛ ਸੱਚ ਹੀ ਹੈਗਾ। ਇੱਛਾ ਪੈਦਾ ਹੋ ਗਈ ਹੈ, ਅਤੇ ਉਹਨੇ ਸਰੀਰ ਧਾਰਨ ਕਰਕੇ ਉਹ ਤ੍ਰੈ ਗੁਣ ਮਾਇਆ ਜਗਤ ਭੁਲਾਇਆ, ਜਨਮ ਮਰਨ ਕਾ ਸਹਿਸਾ।
ਜਿਹੜੇ ਤਿੰਨਾਂ ਗੁਣਾਂ ਵਿੱਚ ਫਸੇ ਹੈਗੇ ਆ, ਇਸ ਕਰਕੇ ਇਹ ਜਗਤ ਹੋਂਦ ਵਿੱਚ ਹੈਗਾ ਅਤੇ ਜਨਮ ਮਰਨ ਦਾ ਇੱਥੇ ਸਹਿਸਾ ਲੱਗਿਆ ਰਹਿੰਦਾ ਹੈਗਾ। ਰਾਣਾ ਰਾਓ ਨ ਕੋ ਰਹਿ, ਰੰਗ ਨ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਇ ਨ ਬੰਦੇ ਧੀਰ। ਰਾਹੋ ਬੁਰਾ ਪਿਹਾਵਲਾ, ਸਰ ਡੂਗਰ ਅਸਗਾ, ਮੈਂ ਤਨ ਔਗਣ ਝੁਰਮੁਈ, ਬਿਨ ਗੁਣ ਕਿਉਂ ਕਰ ਜਾ। ਕਹਿੰਦੇ ਚਾਹੇ ਤੇ ਕੋਈ ਰਾਣਾ ਹੈ ਅਤੇ ਚਾਹੇ ਤੇ ਰਾਓ ਹੈ, ਚਾਹੇ ਕੋਈ ਸੱਚ ਦੇ ਰੰਗ ਵਿੱਚ ਰੰਗਿਆ ਹੋਇਆ ਹੈ ਅਤੇ ਚਾਹੇ ਕੋਈ ਅਜੇ ਸੱਚ ਦੀ ਸਮਝ ਪੂਰੀ ਨਹੀਂ ਹੈਗੀ, ਉਹ ਫਕੀਰ ਹੈਗਾ। ਵਾਰੀ ਆਪੋ ਆਪਣੀ ਕੋਇ ਨਾ ਬੰਦੇ ਧੀਰ, ਆਪੋ ਆਪਣੇ ਸਮੇਂ ਦੇ ਵਿੱਚ ਹਰੇਕ ਨੇ ਇੱਥੋਂ ਜਿਹੜਾ ਸਰੀਰ ਛੱਡ ਜਾਣਾ ਹੈ। ਕਬੀਰ ਇਹ ਤਨ ਜਾਏਗੋ, ਕੌਣੇ ਮਾਰਗ ਲਾਏ, ਜਾਂ ਸੰਗਤ ਕਰ ਸਾਧਕੀ, ਜਾਂ ਹਰ ਕੇ ਗੁਣ ਗਾਏ। ਕਬੀਰ ਜੀ ਦਾ ਵੀ ਵਚਨ ਹੈ ਕਿ ਜਿਹੜਾ ਸਰੀਰ ਤਾਂ ਆਪਾਂ ਨੂੰ, ਚਾਹੇ ਕੋਈ ਭਗਤ ਹੈ, ਜੋ ਵੀ ਹੈ ਕੋਈ ਇੱਥੇ ਸੰਸਾਰ ਜਿਹੜਾ ਪੈਦਾ, ਜੋ ਉਪਜਿਓ ਸੋ ਬਿਨਸ ਹੈ, ਪਰੋਵਾਜ ਕੇ ਕਾਲ, ਜੋ ਵੀ ਪੈਦਾ ਹੋਇਆ ਹੈ ਉਹਦਾ ਜਿਹੜਾ ਕਾਲ ਇੱਥੇ ਹੋਣਾ ਹੀ ਹੋਣਾ ਹੈਗਾ। ਉਹਨੂੰ ਇਹ ਇੱਥੇ ਜਿਹੜਾ ਸਰੀਰ ਉਹ ਛੱਡਣਾ ਹੀ ਪੈਣਾ ਹੈਗਾ, ਚਾਹੇ ਹਰ ਦੇ ਗੁਣ ਗਾ ਲਓ ਚਾਹੇ ਨਾ ਵੀ ਗਾਓ। ਪਰ ਜਿਹੜਾ ਹਰ ਦੇ ਗੁਣ ਗਾਊਗਾ ਉਹ ਹਰ ਵਿੱਚ ਮਿਲ ਜਾਂਦਾ ਹੈਗਾ, ਹੁਕਮ ਵਿੱਚ ਮਿਲ ਜਾਂਦਾ ਹੈ। ਗੁਰ ਸ਼ਬਦ ਸਮਾਵੇ ਅਵਰ ਨਾ ਜਾਣੇ ਕੋਈ, ਉਹ ਸ਼ਬਦ ਵਿੱਚ ਸਮਾ ਜਾਂਦਾ ਹੈ। ਜਿਹੜਾ ਹਰ ਦੇ ਗੁਣ ਨਹੀਂ ਗਾਉਂਦਾ, ਹਉਮੈ ਹੁੰਦੀ ਹੈ, ਉਹਨੂੰ ਫਿਰ ਜਨਮ ਲੈਣਾ ਪੈਂਦਾ ਹੈ। ਇਸ ਕਰਕੇ ਰਾਹ ਬੁਰਾ ਪਿਹਾਵਲਾ, ਸਰ ਡੂਗਰ ਅਸਗਾ, ਮੈਂ ਤਨ ਔਗਣ ਝੁਰਮੁਈ, ਬਿਨ ਗੁਣ ਕਿਉਂ ਕਰ ਜਾ। ਕਹਿੰਦੇ ਇਹ ਰਾਹ ਬੜਾ ਬੁਰਾ ਪਿਹਾਵਲਾ ਡਰਾਉਣਾ ਹੈਗਾ, ਅਤੇ ਜਿਵੇਂ ਕੋਈ ਸਰੋਵਰ ਬਹੁਤ ਡੂੰਘਾ ਅਸਗਾਹ ਹੋਵੇ ਜਿਹਦਾ ਉਹਦਾ ਆਪਾਂ ਨੂੰ ਥਾਂ ਨਾ ਪਤਾ ਹੋਵੇ ਕਿ ਕਿੱਥੇ ਤੱਕ ਹੈਗਾ, ਇਸ ਤਰ੍ਹਾਂ ਦਾ ਇਹ ਜਿਹੜਾ ਰਸਤਾ ਹੈ ਬੁਰਾ ਹੈਗਾ ਅਤੇ ਭਿਆਨਕ ਹੈਗਾ। ਮੇਰੇ ਤਨ ਵਿੱਚ ਕਹਿੰਦੇ ਔਗਣ ਹੈਗੇ ਆ, ਇਸ ਕਰਕੇ ਮੈਂ ਝੁਰ ਝੁਰ ਮਰ ਰਹੀ ਹੈਗੀ ਆ। ਬਿਨਾਂ ਗੁਣਾਂ ਤੋਂ ਘਰ ਕਿਵੇਂ ਜਾਇਆ ਜਾ ਸਕਦਾ, ਜੇ ਗੁਣ ਹੋਵੇ ਗੰਠੜੀਏ ਤਾਂ ਮੇਲੇਗਾ ਸੋਈ, ਜੇ ਅੰਦਰ ਗੁਣ ਹੋਣਗੇ ਤਾਂ ਉਹ ਮੇਲ ਲਊਗਾ, ਪਰ ਔਗਣਾਂ ਦੇ ਕਰਕੇ ਝੁਰ ਝੁਰ ਮਰ ਰਹੇ ਹੈਗੇ ਆ। ਗੁਣੀਆਂ ਗੁਣ ਲੈ ਪ੍ਰਭ ਮਿਲੇ, ਕਿਉਂ ਤਿਨ ਮਿਲੋ ਪਿਆਰ, ਤਿਨ ਹੀ ਜੈਸੀ ਥੀ ਰਹਾਂ, ਜਪ ਜਪ ਰਿਦੇ ਮੁਰਾਰ। ਅਵਗਣੀ ਭਰਪੂਰ ਹੈ, ਗੁਣ ਵੀ ਵਸੈ ਨਾਲ, ਬਿਨ ਸਤਿਗੁਰ ਗੁਣ ਨਾ ਜਾਪਨੀ, ਜੇ ਚਿਰ ਸ਼ਬਦ ਨਾ ਕਰੇ ਵਿਚਾਰ। ਕਹਿੰਦੇ ਜਿਹੜਾ ਗੁਣੀਆਂ ਜੇ ਗੁਣ ਲੈ ਲਵੇ ਤਾਂ ਪ੍ਰਭ ਮਿਲ ਜਾਂਦਾ ਹੈ ਅਤੇ ਉਹਨਾਂ ਨੂੰ ਫਿਰ ਪਿਆਰ ਮਿਲਦਾ ਹੈਗਾ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਫਿਰ ਉਹਨਾਂ ਨੂੰ ਸੱਚ ਦੀ ਸਮਝ ਆ ਜਾਂਦੀ ਹੈ। ਅਤੇ ਜੇ ਤਿਨ ਹੀ ਜੈਸੀ ਥੀ ਰਹਾਂ, ਜੇ ਉਹਨਾਂ ਵਰਗੀ ਬਣ ਜਾਵਾਂ, ਜਪ ਜਪ ਰਿਦੇ ਮੁਰਾਰ, ਜਪ ਦਾ ਮਤਲਬ ਸਮਝਣਾ ਹੈਗਾ, ਸੱਚ ਨੂੰ ਸਮਝ ਸਮਝ ਕੇ ਹਿਰਦੇ ਵਿੱਚ ਸ਼ਬਦ ਦੀ ਵਿਚਾਰ ਕਰ ਕਰਕੇ ਉਹਨਾਂ ਵਰਗਿਆ ਬਣਿਆ ਜਾ ਸਕਦਾ ਹੈ, ਗੁਣਾਂ ਦੀ ਵਿਚਾਰ ਕਰਕੇ। ਕਿਉਂਕਿ 8ਵੀਂ ਅਸ਼ਟ ਧਾਤ ਦੀ ਕਾਇਆ ਜਿਹੜੀ ਹੈਗੀ ਹੈ ਹਿਰਦੇ ਵਿੱਚ, ਤਾਂ ਮੈਂ ਅਕੁਲ ਮਹਾਨਿਧਿ ਰਾਇਆ, ਉੱਥੇ ਅਕੁਲ ਮਹਾਨਿਧੀ ਖਜ਼ਾਨਾ ਹੈਗਾ ਸੱਚ ਦਾ। ਜੇ ਉੱਥੇ ਵਿਚਾਰ ਕਰਾਂਗੇ ਆਪਾਂ ਤਾਂ ਉਹਨਾਂ ਵਰਗੇ ਆਪਾਂ ਬਣ ਸਕਦੇ ਹਾਂ, ਕਿਉਂਕਿ ਜਿਹਨਾਂ ਦਾ ਹੁਕਮ ਆਪਣੇ ਦੇ ਇੱਥੇ ਸੰਸਾਰ ਵਿੱਚ ਜਿਹੜਾ ਹੁਕਮ ਚੱਲ ਰਿਹਾ ਹੈਗਾ ਉਹਨਾਂ ਵਰਗੇ ਬਣ ਸਕਦੇ ਹਾਂ। ਔਗਣ ਭਰਪੂਰ ਹੈ ਗੁਣ ਵੀ, ਮੈਂ ਕਹਿੰਦੇ ਮੇਰੇ ਵਿੱਚ ਔਗਣ ਵੀ ਹੈਗੇ ਆ ਅਤੇ ਵਿੱਚ ਗੁਣ ਵੀ ਹੈਗੇ। ਆਪਣੇ ਅੰਦਰ ਮਾਇਆ ਦੀਆਂ ਇੱਛਾਵਾਂ ਵੀ ਹਨ ਅਤੇ ਆਪਾਂ ਸੱਚ ਨੂੰ ਵੀ ਸਮਝਣਾ ਚਾਹੀਦਾ ਹੈ। ਪਰ ਸ਼ਰਤ ਅੱਗੇ ਇਹ ਹੈ, ਕਹਿੰਦੇ ਬਿਨ ਸਤਿਗੁਰ ਗੁਣ ਨਾ ਜਾਪਨੀ, ਜੇ ਚਿਰ ਸ਼ਬਦ ਨਾ ਕਰੇ ਵਿਚਾਰ। ਕਹਿੰਦੇ ਜਿੰਨਾ ਚਿਰ ਸੱਚ ਦਾ ਗਿਆਨ ਨਹੀਂ ਹੁੰਦਾ ਓਨਾ ਚਿਰ ਗੁਣਾਂ ਦੀ ਸਮਝ ਨਹੀਂ ਆਉਂਦੀ। ਸਮਝ ਗੁਣਾਂ ਦੀ ਤਾਂ ਆਉਂਦੀ ਹੈ ਜਦੋਂ ਆਪਾਂ ਸ਼ਬਦ ਦੀ ਵਿਚਾਰ ਕਰਦੇ ਹਾਂ। ਕਿਸੇ ਵੀ ਚੀਜ਼ ਨੂੰ ਜੇ ਸਮਝਣਾ ਹੋਵੇ ਉਹਦਾ ਜਿਹੜਾ ਨੈਗੇਟਿਵ ਅਤੇ ਪੋਜ਼ੀਟਿਵ ਪਾਸਾ ਸਮਝਣਾ ਪੈਂਦਾ ਹੈ। ਇਸੇ ਤਰ੍ਹਾਂ ਜਦੋਂ ਗੁਰਬਾਣੀ ਨੂੰ ਆਪਾਂ ਸ਼ਬਦ ਦੀ ਵਿਚਾਰ ਕਰਦੇ, ਗੁਰਬਾਣੀ ਆਪਾਂ ਨੂੰ ਗਿਆਨ ਦੇ ਰਹੀ ਕਿ ਗੁਰਮੁਖ ਦੇ ਇਹ ਲੱਛਣ ਹੈ ਤਾਂ ਮਨਮੁਖ ਦੇ ਇਹ ਲੱਛਣ ਹੈਗੇ। ਫਿਰ ਇਹ ਵੀ ਦੱਸਦੀ ਹੈ ਕਿ ਗੁਰਮੁਖ ਬਣਨ ਦੇ ਨਾਲ ਸ਼ਾਂਤੀ ਆਏਗੀ, ਮਨ ਵਿੱਚ ਆਨੰਦ ਆ ਜਾਏਗਾ। ਅਤੇ ਜੇ ਤੂੰ ਮਨਮੁਖ ਰਹੇਗਾ ਅਤੇ ਇਹ ਸਰੀਰ ਤੇਰਾ, ਜਦੋਂ ਸਰੀਰ 'ਚ ਦੁੱਖ ਤਕਲੀਫਾਂ ਵੀ ਆਉਣੀਆਂ ਹੈਗੀਆਂ, ਸਰੀਰ ਨੂੰ ਛੱਡਣਾ ਵੀ ਪੈਣਾ ਹੈਗਾ, ਵਿਛੋੜੇ ਵੀ ਹੋਣੇ ਹੈਗੇ ਆ, ਅਤੇ ਜਿੰਨੇ ਦੇਖਦੇ ਜਿੰਨਿਆਂ ਨਾਲ ਆਪਣੀ ਅਟੈਚਮੈਂਟ ਆ ਉਹਦੇ ਕਰਕੇ ਆਪਾਂ ਨੂੰ ਦੁੱਖ ਹੋਊਗਾ। ਇਸ ਤਰ੍ਹਾਂ ਜਦੋਂ ਗੁਰਬਾਣੀ ਮਨ ਨੂੰ ਸਮਝਾਉਂਦੀ ਹੈ, ਹੌਲੀ ਹੌਲੀ ਇਹ ਮਨ ਜਿਹੜਾ ਹੈ ਸਮਝ ਆਉਂਦਾ ਹੈ। ਜਦੋਂ ਸਮਝ ਆਉਂਦਾ ਹੈ ਤਾਂ ਫਿਰ ਇਹੋ ਹੀ ਮਨ ਜਿਹੜਾ ਹੈਗਾ ਆਪਣੇ ਨਿੱਜਕਰ ਵਿੱਚ ਵਾਸਾ ਕਰ ਲੈਂਦਾ ਹੈਗਾ। ਇਹਦਾ ਸੁਭਾਅ ਹੀ ਬਦਲਣਾ ਹੈ, ਔਰ ਮਾਰਨ ਦਾ ਮਤਲਬ ਕੋਈ ਇਹਨੂੰ ਖਤਮ ਨਹੀਂ ਕਰਨਾ ਹੁੰਦਾ। ਜਿਵੇਂ ਕੋਈ ਨਸ਼ਾ ਕਰਦਾ, ਨਸ਼ਾ ਛੱਡ ਦਿੱਤਾ ਤਾਂ ਉਹੀ ਵਿਅਕਤੀ ਚੰਗਾ ਬਣ ਜਾਂਦਾ। ਲਸਕਰੀਆਂ ਘਰ ਸੰਭਲੇ, ਆਏ ਵਜੂ ਲਿਖਾਏ, ਕਾਰ ਕਮਾਵੇ ਸਿਰ ਧਣੀ, ਲਾਹਾ ਪੱਲੇ ਪਾਏ, ਲੱਭ ਲੋਭ ਬਰਿਆਈਆਂ, ਛੋਡੇ ਮਨੋ ਵਿਸਾਰ, ਗੜ੍ਹ ਦੋਹੀ ਪਾਤਸ਼ਾਹ ਕੀ, ਕਦੇ ਨਾ ਆਵੇ ਹਾਰ। ਕਹਿੰਦੇ ਲਸ਼ਕਰੀਆਂ ਅਤੇ ਚਾਹੇ ਘਰ ਬਣਾਏ ਹੈਗੇ ਆ ਅਤੇ ਆਪਾਂ ਸਾਰੇ ਵਜੂ ਲਿਖਾ ਕੇ ਆਏ ਹਾਂ। ਪ੍ਰਾਣੀ ਆਇਆ ਲਾਹਾ ਲੈਣ, ਲੱਗਿਆ ਚਿੱਤ ਕਫਕੜੇ, ਕਿਉਂਕਿ ਸਾਰੇ ਲਾਹਾ ਲੈਣ ਆਏ ਸੀਗੇ
ਅਤੇ ਪਰ ਜੇ ਉਹ ਲਾਹੇ ਦੀ ਬਜਾਏ ਇੱਥੇ ਆਪਾਂ ਪਸਾਰਾ ਕਰਨ ਲੱਗ ਜਾਂਦੇ ਹਾਂ ਸੰਸਾਰ ਵਿੱਚ, ਉਹਦੇ ਨਾਲ ਜਿਹੜਾ ਲਾਹੇ ਦੀ ਬਜਾਏ ਟੋਟਾ ਹੋ ਜਾਂਦਾ ਹੈ, ਅੱਗੇ ਨਾਲੋਂ ਵੀ ਬੁੱਧੀ ਦਾ ਨੁਕਸਾਨ ਹੋ ਜਾਂਦਾ ਹੈ। ਕੋਈ ਰਾਜਾ ਹੈ, ਉਹਦੇ ਦੁਆਲੇ ਫੌਜਾਂ, ਇਸ ਤਰ੍ਹਾਂ ਦੇ ਲਸ਼ਕਰ ਹਨ ਆਲੇ ਦੁਆਲੇ, ਜਾਂ ਕਹਿ ਲਓ ਸੰਤਾਂ ਨੇ ਬੜੇ ਅੱਜ ਕੱਲ੍ਹ ਤਾਂ ਲਸ਼ਕਰ ਅੱਗੇ ਵਧੀਆ ਵਧੀਆ ਗੱਡੀਆਂ 'ਚ ਘੁੰਮਦੇ ਹੋਏ, ਗੁਰਦੁਆਰੇ ਬਣਾਏ ਆ, ਸ਼ਾਮਾਂ ਨੇ ਲਾਏ ਹੈਗੇ ਆ ਅਤੇ ਬੜਾ ਪ੍ਰਚਾਰ ਕਰ ਰਹੇ ਹਨ, ਪਰ ਸੱਚ ਵੱਲੋਂ ਕੋਰੇ ਹੀ ਹਨ। ਇਸ ਤਰ੍ਹਾਂ ਉਹ ਜਿਹੜਾ ਮਤਲਬ ਹਉਮੈ ਦੇ ਵਿੱਚ ਹੋਣ ਕਰਕੇ ਆਪਣੇ ਆਪ ਨੂੰ ਲਿਖਾ ਲੈਂਦੇ ਆ ਕਿ ਮੈਂ ਕੁਛ ਹੈਗਾ, ਜਦ ਕਿ ਹੈ ਕੁਛ ਨਹੀਂ, ਸਾਰਾ ਕੁਛ ਸੱਚ ਦਾ ਹੈਗਾ। ਅਤੇ ਜਿਹਦੇ ਅੰਦਰ ਅਗਿਆਨਤਾ ਪੈਦਾ ਹੋ ਜਾਂਦੀ ਹੈ ਤਾਂ ਉਹ ਆਪਣੀਆਂ ਇਹ ਲਸ਼ਕਰੀਆਂ ਅਤੇ ਲਸ਼ਕਰ ਕਰਦਾ ਹੈ, ਵੱਡੇ ਵੱਡੇ ਗੁਰਦੁਆਰੇ ਬਣਾਉਂਦਾ ਹੈ, ਕਹਿੰਦਾ ਮੈਂ ਇੰਨੇ ਪ੍ਰਾਣੀਆਂ ਨੂੰ ਅੰਮ੍ਰਿਤ ਛਕਾ ਦਿੱਤਾ। ਅੰਮ੍ਰਿਤ ਦੀ ਤਾਂ ਸਮਝ ਜੇ ਖੁਦ ਨੂੰ ਹੀ ਨਹੀਂ ਹੈਗੀ, ਪਾਹਲ ਨੂੰ ਅੰਮ੍ਰਿਤ ਕਹੀ ਜਾਂਦਾ ਹੈ। ਕਾਰ ਕਮਾਵੇ ਸਿਰ ਤਣੀ ਲਾਹਾ ਪੱਲੇ ਪਾਵੇ। ਜੇ ਕਹਿੰਦੇ ਕਾਰ ਕਮਾਵੇ, ਜਿਹੜਾ ਹੁਕਮ ਦੀ ਕਾਰ ਕਮਾਵੇ ਤਾਂ ਲਾਹਾ ਪੱਲੇ ਪੈਣਾ। ਗੁਰ ਕੀ ਮਾਤੂ ਲੈ ਆਣੇ ਭਗਤੀ ਬਿਨਾ ਬੋ ਡੂਬੇ ਸਿਆਣੇ। ਅਤੇ ਗੁਰੂ ਕੀ ਮੱਤ ਲੈ ਲਾ, ਗੁਰੂ ਵਾਲੀ ਮੱਤ ਲੈ ਲਾ, ਗਿਆਨ ਵਾਲੀ ਮੱਤ ਜੋ ਗੁਰਬਾਣੀ ਦਾ ਉਪਦੇਸ਼ ਹੈ ਉਹਨੂੰ ਲੈ ਲਾ ਤਾਂ ਲਾਹਾ ਹੈ, ਨਹੀਂ ਤਾਂ ਤੋਟਾ ਹੀ ਕਰਕੇ ਜਾਂਦੇ ਹਾਂ। ਕਿਉਂਕਿ ਆਪਾਂ ਹੰਕਾਰ ਵਿੱਚ ਆਪਾਂ ਲਿਖਾ ਲੈਂਦੇ ਹਾਂ ਕਿ ਮੈਂ ਆਹ ਕਰ ਦਿੱਤਾ, ਮੈਂ ਉਹ ਕਰ ਦਿੱਤਾ, ਜਦ ਕਿ ਕੀਤਾ ਕਤਰਾ ਕੁਛ ਵੀ ਨਹੀਂ ਹੁੰਦਾ। ਸੇਵਾ ਥੋੜ੍ਹੀ ਮੰਗਣ ਬਹੁਤਾ ਵਾਲੀ ਗੱਲ ਹੋ ਜਾਂਦੀ ਹੈ ਕਿ ਸੇਵਾ ਤਾਂ ਥੋੜ੍ਹੀ ਜਿਹੀ ਕਰਦਾ ਅਤੇ ਮੰਗਦਾ ਜ਼ਿਆਦਾ ਹੈ। ਇਸ ਤਰ੍ਹਾਂ ਜਿਹੜਾ ਤਨਖਾਹੀਆ ਕਰਾਰ ਹੋ ਜਾਂਦੇ ਆ ਜਦੋਂ ਆਪਾਂ ਝੂਠ ਬੋਲਦੇ ਹੈਗੇ। ਜੋ ਸੱਚ ਹੈਗਾ, ਸੱਚ ਨੂੰ ਛੱਡ ਕੇ ਝੂਠ ਦੀ ਗੱਲ ਕਰਾਂਗੇ ਤਾਂ ਤਨਖਾਹੀਏ ਕਰਾਰ ਬਣਨਾ ਹੀ ਬਣਨਾ ਹੈਗਾ। ਲੱਭ ਲੋਭ ਬਰਿਆਈਆਂ ਛੋਡੇ ਮਨੋ ਵਿਸਾਰ, ਗੜ੍ਹ ਦੋਹੀ ਪਾਤਸ਼ਾਹ ਕੀ ਕਦੇ ਨਾ ਆਵੈ ਹਾਰ। ਕਹਿੰਦੇ ਲੱਭ ਲੋਭ ਬੁਰਾਈਆਂ, ਇਹ ਲੱਭ ਅਤੇ ਲੋਭ ਜਿਹੜਾ ਹੈਗਾ, ਪਹਿਲਾਂ ਅੰਦਰ ਲੋਭ ਹੁੰਦਾ ਹੈ ਬੰਦੇ ਦੇ ਵਿੱਚ, ਜਿਵੇਂ ਜਿੰਨਾ ਚਿਰ ਉਹਦੇ ਲੋਭ ਜਿਹੜਾ ਉਹ ਗੁਪਤ ਰੂਪ ਵਿੱਚ ਹੁੰਦਾ, ਲੱਭ ਜਿਹੜਾ ਉਹ ਪ੍ਰਗਟ ਰੂਪ ਵਿੱਚ ਉਦੋਂ ਹੁੰਦਾ ਜਦੋਂ ਕੋਈ ਚੀਜ਼ ਸਾਹਮਣੇ ਆਈ। ਜਿਵੇਂ ਕੋਈ ਮਿਨਿਸਟਰ ਬਣਿਆ ਹੈਗਾ ਵੀ ਲੋਕਾਂ ਦੀ ਸੇਵਾ ਕਰੂੰਗਾ, ਪਰ ਅੰਦਰ ਇਹ ਵੀ ਇੱਛਾ ਕਿ ਮਾਇਆ ਇਕੱਠੀ ਕਰਾਂਗੇ, ਪਰ ਜਦੋਂ ਉਹਨੂੰ ਚਾਂਸ ਮਿਲਦਾ ਹੈ ਫਿਰ ਦੋਵਾਂ ਹੱਥਾਂ ਦੇ ਨਾਲ ਉਹ ਠੱਗੀਆਂ ਮਾਰ ਮਾਰ ਕੇ ਮਾਇਆ ਇਕੱਠੀ ਕਰਦਾ ਹੈ। ਉਹ ਉਹਦਾ ਲੋਭ ਦਾ ਲੱਭ ਰੂਪ ਹੈਗਾ। ਕਹਿੰਦੇ ਉਹਨੂੰ ਮਨੋਂ ਵਿਸਾਰ ਦੇਣਾ ਚਾਹੀਦਾ, ਉਹਨਾਂ ਨੂੰ ਛੱਡ ਦੇਣਾ ਚਾਹੀਦਾ ਹੈ, ਕਿਉਂਕਿ ਉਹਦੇ ਨਾਲ ਕੀ ਹੋਣਾ, ਘਾਟਾ ਪੈਣਾ, ਬਾਅਦ ਵਿੱਚ ਬੁੱਧੀ ਦਾ ਨੁਕਸਾਨ ਹੋ ਜਾਣਾ ਹੈਗਾ। ਗੜ੍ਹ ਦੋਹੀ ਪਾਤਸ਼ਾਹ ਕੀ ਕਦੇ ਨਾ ਆਵੇ ਹਾਰ। ਕਿਉਂਕਿ ਦੋਵਾਂ ਸਿਰਿਆਂ ਦਾ ਆਪ ਸੁਆਮੀ ਹੈਗਾ, ਹੁਕਮ ਸਾਰਾ ਕੁਛ ਜਾਣਦਾ ਹੈਗਾ। ਹੁਣ ਉਹਨਾਂ ਨੇ ਤ੍ਰਿਸ਼ਨਾ ਵੀ ਲਾਈ ਹੈਗੀ ਆ, ਉਹ ਸਿਰਫ ਇਹਦਾ ਕਹਿੰਦੇ ਕੁੱਤੇ ਦੇ ਮੂਹਰੇ ਹੱਡੀ ਸੁੱਟ ਕੇ ਕੁੱਤੇ ਦਾ ਜਿਹੜਾ ਉਹ ਸਬਰ ਪਰਖਿਆ ਹੈਗਾ। ਇਸ ਤਰ੍ਹਾਂ ਜਦੋਂ ਆਪਣੇ ਮੂਹਰੇ ਇੱਦਾਂ ਚਾਂਸ ਆਉਂਦਾ ਹੈ, ਆਪਣਾ ਸਿਰਫ ਤੇ ਸਬਰ ਪਰਖਣਾ ਹੁੰਦਾ, ਸੰਤੋਖ ਪਰਖਣਾ ਹੁੰਦਾ ਹੈ। ਗੜ੍ਹ ਦੋਹੀ, ਜੇ ਆਪਾਂ ਉੱਥੇ ਸੰਤੋਖੀ ਰਹੀਏ ਅਤੇ ਗੜ੍ਹ ਦੋਹੀ ਪਾਤਸ਼ਾਹ, ਕਿਉਂਕਿ ਇਹ ਦੋਨੇ ਜਿਹੜੀਆਂ ਮਨ ਦੀ ਮਰਜ਼ੀ ਪਿੱਛੇ ਚੱਲਣਾ ਅਤੇ ਹੁਕਮ ਦੀ ਮਰਜ਼ੀ ਪਿੱਛੇ ਚੱਲਣਾ। ਜਿਹੜਾ ਸੰਤੋਖੀ ਹੁੰਦਾ ਹੈ, ਜਿਹਨੂੰ ਸੱਚ ਦਾ ਗਿਆਨ ਹੁੰਦਾ ਹੈ, ਉਹ ਕਹਿੰਦਾ ਹੁਕਮ ਅਨੁਸਾਰ ਚੱਲਦਾ, ਉਹ ਆਰਾਮ ਨਾਲ ਬੈਠਾ ਰਹਿੰਦਾ ਕਿ ਜਿਹੜੇ ਸਾਡੀ ਭਾਗਾਂ ਦੀ ਚੀਜ਼ ਉਹ ਸਾਨੂੰ ਮਿਲੇ ਜਾਣੀ ਹੈ। ਪਰ ਜਿਹੜਾ ਮਨਮੁਖ ਹੁੰਦਾ ਉਹ ਇੱਕਦਮ ਟੁੱਟ ਕੇ ਪੈ ਜਾਂਦਾ। ਇਸ ਤਰ੍ਹਾਂ ਜਿਹੜਾ ਹੁਕਮ ਹੈ ਉਹ ਦੋਨਾਂ ਦਾ ਟੈਸਟ ਹੀ ਕਰਨਾ ਹੁੰਦਾ, ਉਹਨਾਂ ਦੋਨਾਂ ਦੀ ਪ੍ਰੀਖਿਆ ਹੀ ਹੁੰਦੀ ਹੈ। ਜਿਹੜਾ ਆਪਣਾ ਅੰਦਰ ਚਿੱਤ ਹੈਗਾ ਉਹਨੂੰ ਪਤਾ ਕਿ ਸਾਰਾ ਕੁਛ ਹੁਕਮ ਵਿੱਚ ਹੁੰਦਾ, ਪਰ ਮਨ ਜਿਹੜਾ ਹੈ ਅਗਿਆਨਤਾ ਕਰਕੇ ਚੀਜ਼ਾਂ ਦੇ ਪਿੱਛੇ ਭੱਜਦਾ ਹੈਗਾ ਅਤੇ ਇਸ ਕਰਕੇ ਇਹਦੇ ਅੰਦਰ ਬੁਰਾਈਆਂ ਪੈਦਾ ਹੁੰਦੀਆਂ। ਜੇ ਉਹਨਾਂ ਨੂੰ ਛੱਡ ਦੇਵੇ ਤਾਂ ਜਿਹੜੀ ਸੱਚ ਜਿਹੜਾ ਹੁਕਮ ਹੈ ਉਹਨੂੰ ਸਮਝ ਸਕਦਾ ਕਿ ਦੋਨੇ ਪਾਸੇ ਹੁਕਮ ਦਾ ਹੀ ਪਸਾਰਾ ਹੈਗਾ, ਤਾਂ ਉਹਨੂੰ ਫਿਰ ਕਦੇ ਵੀ ਹਾਰ ਦਾ ਮੂੰਹ ਨਹੀਂ ਉਹਨੂੰ ਦੇਖਣਾ ਪਵੇਗਾ। ਚਾਕਰ ਕਹੀਏ ਖਸਮ ਕਾ ਸੋਹੇ ਉੱਤਰ ਦੇ, ਵਜੂ ਗਵਾਏ ਆਪਣਾ ਤਖਤ ਨਾ ਬੈਸੇ ਸੇ, ਪ੍ਰੀਤਮ ਹੱਥ ਵਡਿਆਈਆਂ ਜੈ ਭਾਵੈ ਤੈ ਦੇ, ਆਪੇ ਕਰੇ ਕਿਸ ਆਖੀਏ ਅਵਰ ਨ ਕੋਈ ਕਰੇ। ਕਹਿੰਦੇ ਜੇ ਕਿਸੇ ਨੂੰ ਮੰਨ ਲਈਏ ਕਿ ਉਹ ਖਸਮ ਦਾ ਚਾਕਰ ਹੈ, ਉੱਪਰੋਂ ਉੱਪਰੋਂ ਕਹੀ ਜਾਵੇ ਕਿ ਅਸੀਂ ਗੁਰਬਾਣੀ ਨੂੰ ਮੰਨਦੇ ਹਾਂ, ਪਰ ਦੂਸਰੇ ਪਾਸੇ ਆਪਾਂ ਸਾਰੇ ਹੀ ਗੁਰਬਾਣੀ ਦੇ ਉਲਟ ਕੰਮ ਕਰ ਰਹੇ ਹਾਂ, ਉਹਨੂੰ ਕਹਿੰਦੇ ਚਾਕਰ ਕਹੀਏ ਖਸਮ ਕਾ ਸੋਹੇ ਉੱਤਰਦੇ। ਉੱਪਰੋਂ ਆਪਣੇ ਆਪ ਨੂੰ ਕੱਪੜੇ ਆਪਾਂ ਪਾਏ ਉਹ ਸਿੱਖਾਂ ਵਾਲੇ ਕਿ ਅਸੀਂ ਗੁਰਬਾਣੀ ਨੂੰ ਮੰਨਦੇ ਹਾਂ, ਪਰ ਅੱਗੋਂ ਕਹਿੰਦੇ ਕਿ ਗੁਰਬਾਣੀ ਮੰਨਣੀ ਕੋਈ ਸੌਖਾ ਕੰਮ ਨਹੀਂ, ਇਹ ਜਿਹੜਾ ਹੈਗਾ ਅੱਗੋਂ ਉੱਤਰ ਦੇਣਾ। ਜਿਵੇਂ ਨੌਕਰ ਨੂੰ ਤੁਸੀਂ ਕੋਈ ਕੰਮ ਕਿਹਾ ਹੈ ਅਤੇ ਅੱਗੋਂ ਕਹੇ ਜੀ ਇਹ ਕੰਮ ਹੋ ਨਹੀਂ ਸਕਦਾ, ਵਜੂ ਗਵਾਏ ਆਪਣਾ ਤਖਤ ਨਾ ਬੈਸੇ ਸੇ। ਇਸ ਤਰ੍ਹਾਂ ਜਿਹੜਾ ਉਹਦੇ 'ਤੇ ਜਿਹੜਾ ਵਿਸ਼ਵਾਸ ਹੈਗਾ ਸੱਚ ਨੇ ਕੀਤਾ ਹੈ, ਜਦ ਮਾਲਕ ਨੇ ਨੌਕਰ 'ਤੇ ਕੀਤਾ ਹੈ, ਉਹ ਗਵਾ ਬਹਿੰਦਾ ਹੈ, ਤਖਤ ਨਾ ਬੈਸੇ ਸੇ। ਹੁਣ ਜਿਹੜਾ ਮਨ ਹੈ ਜੇ ਹੁਕਮ ਅਨੁਸਾਰ ਚੱਲਦਾ ਹੈ, ਗੁਰਬਾਣੀ ਉਪਦੇਸ਼ ਕਰਦੀ ਉਹਦੇ ਅਨੁਸਾਰ ਚੱਲਦਾ ਹੈ, ਤਾਂ ਇਹ ਤਖਤ 'ਤੇ ਬੈਠ ਸਕਦਾ ਹੈਗਾ, ਭਾਵ ਨਿਜ ਕਰਵਾਸਾ ਕਰ ਸਕਦਾ ਹੈਗਾ। ਪਰ ਜਦੋਂ ਅੱਗੇ ਉੱਤਰ ਦਿੰਦਾ ਹੈ, ਉੱਤਰ ਦੇਣ ਦੇ ਕਰਕੇ ਇਹ ਪਹਿਲਾਂ ਵੀ ਜਿਹੜਾ ਇਹਦੇ 'ਤੇ ਵਿਸ਼ਵਾਸ ਕੀਤਾ ਹੁੰਦਾ ਹੈ ਸੱਚ ਨੇ, ਉਹ ਵੀ ਗਵਾ ਬਹਿੰਦਾ ਹੈ। ਇਸ ਤਰ੍ਹਾਂ ਇਹ ਘਾਟੇ ਵਿੱਚ ਚਲੇ ਜਾਂਦਾ ਹੈਗਾ। ਪ੍ਰੀਤਮ ਹੱਥ ਵਡਿਆਈਆਂ ਜੈ ਭਾਵੈ ਤੈ ਦੇ,
ਆਪੇ ਕਰੇ ਕਿਸ ਆਖੀਏ ਔਰ ਨਾ ਕੋਈ ਕਰੇ। ਹੁਣ ਇਹ ਜਿਹੜੀਆਂ ਸਾਰੀਆਂ ਵਡਿਆਈਆਂ ਹੈਗੀਆਂ ਸੱਚ ਦੇ ਹੱਥ ਵਿੱਚ ਹੈਗੀਆਂ, ਆਪਣੇ ਮੂਲ ਦੇ ਹੱਥ ਵਿੱਚ ਹੈਗੀਆਂ। ਮੂਲ ਨੂੰ ਅੱਗੇ ਹੁਕਮ ਤੋਂ ਮਿਲਦੀਆਂ, ਜੈ ਭਾਵੇ ਤੇ ਦੇ। ਹੁਕਮ ਉਹਨੂੰ ਦਿੰਦਾ ਹੈ ਜਿਹੜਾ ਅੱਗੋਂ ਉੱਤਰ ਨਹੀਂ ਦਿੰਦਾ। ਚਾਕਰ ਹੈ ਜਿਹੜਾ ਦਾਸ ਬਣ ਕੇ ਚੱਲਦਾ ਹੈ, ਹੁਕਮ ਅਨੁਸਾਰੀ ਹੈ, ਉਹਨੂੰ ਵਡਿਆਈਆਂ ਮਿਲਦੀਆਂ ਹਨ। ਆਪ ਕਰਦਾ ਹੈ, ਹੋਰ ਕਿਸੇ ਨੂੰ ਆਖਿਆ ਨਹੀਂ ਜਾ ਸਕਦਾ, ਨਾ ਹੋਰ ਕੋਈ ਕਰਨ ਵਾਲਾ ਹੈ। ਕਿਉਂਕਿ ਸੱਚ ਸਭਨਾ ਕਾ ਖਸਮ ਹੈ, ਜਿਸ ਬਖਸ਼ੇ ਸੋ ਜਨ ਪਾਵੇ। ਕਿਉਂਕਿ ਸੱਚ ਜਿਹੜਾ ਸਭ ਤੋਂ ਉੱਪਰ ਹੈ, ਜੇ ਤੇ ਬਖਸ਼ਿਸ਼ ਕਰਦਾ ਹੈ ਉਹ ਪਾਉਂਦਾ ਹੈ। ਸਤਿਗੁਰ ਵੱਡਾ ਕਰ ਸਾ ਲਾਹੀਏ, ਜਿਸ ਵਿੱਚ ਵੱਡੀਆਂ ਵਡਿਆਈਆਂ। ਸਹਿ ਮੇਲੇ ਤਾਂ ਨਦਰੀ ਆਈਆਂ, ਜਾਂ ਤਿਸ ਭਾਣਾ ਤਾਂ ਮਨ ਵਸਾਈਆਂ। ਕਰ ਹੁਕਮ ਮਸਤਕ ਹੱਥ ਧਰ, ਵਿੱਚੋਂ ਮਾਰ ਕੱਢੀਆਂ ਵਰਿਆਈਆਂ। 100 ਤੁੱਠੇ 9 ਨਿਧ ਪਾਈਆਂ। ਕਹਿੰਦੇ ਜਿਹੜਾ ਆਪਣਾ ਮੂਲ ਹੈ ਉਹ ਸਤਿਗੁਰ ਹੈ, ਉਹਨੂੰ ਵੱਡਾ ਕਰਕੇ ਸਲਾਉਣਾ ਚਾਹੀਦਾ ਹੈਗਾ, ਅਤੇ ਉਹਦੇ ਵਿੱਚ ਵੱਡੀਆਂ ਵਡਿਆਈਆਂ ਹੈਗੀਆਂ। ਸਹਿ ਮੇਲੇ ਤਾਂ ਨਦਰੀ ਆਈਆਂ, ਜੇ ਹੁਕਮ ਦੀ ਬਖਸ਼ਿਸ਼ ਹੋ ਜਾਵੇ ਤਾਂ ਇਹ ਨਜ਼ਰ ਆ ਜਾਂਦੀਆਂ ਹੈਗੀਆਂ। ਜਾਂ ਤਿਸ ਭਾਣਾ ਤਾਂ ਮਨ ਵਸਾਈਆਂ। ਹੁਣ ਪਹਿਲਾਂ ਤਾਂ ਇਹਨੂੰ ਭਾਣਾ ਚੰਗਾ ਲੱਗੇ ਤਾਂ ਇਹ ਮਦੇ ਮਨ ਵਿੱਚ ਵਸਦੀਆਂ, ਫਿਰ ਹੁਕਮ ਇਹਦੇ ਬਖਸ਼ਿਸ਼ ਕਰਦਾ ਹੈ ਅਤੇ ਇਹਨੂੰ ਸੱਚ ਦੀ ਸਮਝ ਆ ਜਾਂਦੀ ਹੈ। ਕਰ ਹੁਕਮ ਮਸਤਕ ਹੱਥ ਧਰ, ਵਿੱਚੋਂ ਮਾਰ ਕੱਢੀਆਂ ਵਰਿਆਈਆਂ। ਇਹਦੇ ਅੰਦਰ ਇੱਛਾ ਹੋਵੇ ਸੱਚ ਨੂੰ ਸਮਝਣ ਦੀ, ਅਤੇ ਹੁਕਮ ਇਹ 'ਤੇ ਬਖਸ਼ਿਸ਼ ਕੀ ਕਰਦਾ, ਇਹਦੇ ਸਿਰ 'ਤੇ ਹੱਥ ਰੱਖਦਾ। ਸਮਰੱਥ ਗੁਰੂ ਸਿਰ ਹੱਥ ਧਰਿਓ, ਇਹਦੇ ਸਿਰ 'ਤੇ ਹੱਥ ਧਰ ਦਿੰਦਾ ਹੈਗਾ ਅਤੇ ਇਹਦੇ ਵਿੱਚੋਂ ਬੁਰਾਈਆਂ ਬਾਹਰ ਕੱਢ ਦਿੰਦਾ ਹੈ। ਸਹਿ ਤੁੱਠੇ 9 ਨਿਧ ਪਾਈਆਂ, ਜੇ ਇਹਦਾ ਮੂਲ ਹੈਗਾ ਉਹ ਇਹਦੇ 'ਤੇ ਤੁੱਠ ਜਾਵੇ ਅਤੇ ਜਿਹੜਾ 9 ਨਿਧੀਆਂ ਜਿਹੜੀਆਂ 9 ਨਿਧ ਭਾਵ ਜਿਹੜਾ 9 ਨਿਧ ਅੰਮ੍ਰਿਤ ਪ੍ਰਭ ਕਾ ਨਾਮ ਹੈਗਾ ਉਹ ਇਹ ਪਾ ਲੈਂਦਾ ਹੈ, ਉਹਦੀ ਸਮਝ ਆ ਜਾਂਦੀ ਹੈ। ਪਰ ਸ਼ਰਤ ਇਹ ਹੈ ਸ਼ਬਦ ਦੀ ਵਿਚਾਰ ਕਰੇ ਆਪਣੇ ਮੂਲ ਦੇ ਨਾਲ। ਜਿਹੜਾ ਸਾਹ ਲੈਂਦਾ ਹੈ, ਮਨ ਜਿੰਨਾ ਚਿਰ ਆਪਣਾ ਬਾਹਰਮੁਖੀ ਧਿਆਨ ਹੈਗਾ, ਸੰਸਾਰ ਦੀਆਂ ਇੱਛਾਵਾਂ ਵਿੱਚ ਹੈਗਾ, ਤਾਂ ਇਹਦਾ ਨਿਜਕਰ ਵਾਸਾ ਨਹੀਂ ਹੈਗਾ, ਉਹਨਾਂ ਚਿਰ ਇਹਦੇ 'ਤੇ ਬਖਸ਼ਿਸ਼ ਨਹੀਂ ਹੁੰਦੀ, ਨਾ ਇਹਨੂੰ ਸੱਚ ਦੀ ਸਮਝ ਆਉਂਦੀ ਹੈ। ਪਰ ਜੇ ਇਹ ਆਪਣੇ ਮੂਲ ਨੂੰ ਸਮਝਣ ਲੱਗ ਜਾਵੇ, ਗੁਰ ਕੀ ਮਹਿਮਾ ਕਿਆ ਕਹੂੰ, ਗੁਰ ਵਿਵੇਕ ਸੱਚ ਸਾਰ। ਕਹਿੰਦੇ ਗੁਰ ਕੀ ਮਹਿਮਾ ਕੀ ਕਹੀਏ, ਉਹ ਵਿਵੇਕ ਅਤੇ ਸੱਚ ਦਾ ਸਮੁੰਦਰ ਹੈਗਾ ਜਿਹੜਾ ਆਪਣਾ ਮੂਲ। ਆਦਿ ਜਗਾਦੀ ਜੁਗੋ ਜੁਗ ਪੂਰਨ ਪਰਮੇਸ਼ਰ। ਕਹਿੰਦੇ ਆਦਿ ਤੋਂ ਲੈ ਕੇ, ਉਹ ਆਦਿ ਵੀ ਹੈਗਾ ਸਾਰਿਆਂ ਦਾ ਮੂਲ ਜਿਹੜਾ ਉਹ ਆਦਿ ਵੀ ਹੈ, ਸਮੇਂ ਦੇ ਵਿੱਚ ਉਹ ਜੁਗਾਂ ਜੁਗਾਂ ਤੋਂ ਉਹ ਪੂਰਾ ਪਰਮੇਸ਼ਰ ਹੈਗਾ। ਸਿਰਫ ਆਪਾਂ ਨੂੰ ਆਪਣੇ ਨਿੱਜੀ ਘਰ ਵਿੱਚ ਆਪਣਾ ਧਿਆਨ ਬਾਹਰਮੁਖੀ ਤੋਂ ਅੰਤਰਮੁਖੀ ਕਰਕੇ ਸ਼ਬਦ ਦੀ ਵਿਚਾਰ ਕਰਨ ਦੀ ਲੋੜ ਹੈ। ਅਤੇ ਜਿਹੜਾ ਆਪਣਾ ਮੂਲ ਹੈਗਾ ਉਹਦੀ ਕੈਪੈਸਿਟੀ ਹੈਗੀ ਆ ਕਿ ਉਹ ਪੂਰਨ ਪਰਮੇਸ਼ਰ ਬਣ ਸਕਦਾ ਹੈ। ਇਹ ਸਿਰਫ ਆਪਣੇ 'ਤੇ ਖੜ੍ਹਾ ਹੈਗਾ ਕਿ ਆਪਾਂ ਆਪਣੀ ਮਨ ਦੀ ਮਰਜ਼ੀ ਪਿੱਛੇ ਚੱਲਣਾ ਹੈ, ਕੰਪਲੀਟ ਸਰੈਂਡਰ ਕਰਕੇ ਚੱਲਣਾ, ਆਪਣੀ ਮਨ ਦੀਆਂ ਇੱਛਾ ਨੂੰ ਤਿਆਗ ਕੇ ਸੁੰਨ ਸਮਾਧ ਹੋ ਗਏ। ਸੁੰਨ ਸਮਾਧ ਕੋਈ ਬੈਠ ਕੇ ਅੱਖਾਂ ਬੰਦ ਕਰਕੇ ਬੈਠਣ ਨੂੰ ਸੁੰਨ ਸਮਾਧ ਨਹੀਂ ਕਹਿੰਦੇ। ਸੁੰਨ ਸਮਾਧ ਮਾਇਆ ਤੋਂ ਆਪਣੀਆਂ ਇੱਛਾਵਾਂ ਨੂੰ ਸਮੇਟ ਕੇ ਆਪਣੇ ਅੰਤਰਮੁਖੀ ਧਿਆਨ, ਆਪਣੇ ਆਪੇ 'ਤੇ ਵਿਚਾਰ ਕਰਨ ਨੂੰ ਕਹਿੰਦੇ ਹਨ। ਜਿਵੇਂ ਜਿਵੇਂ ਆਪਾਂ ਆਪਣੇ ਆਪੇ ਦੀ ਵਿਚਾਰ ਕਰਦੇ ਹਾਂ ਅਤੇ ਆਪਣਾ ਜਿਹੜਾ ਇਹ ਸੁਪਨਾ ਟੁੱਟ ਜਾਂਦਾ ਹੈ ਅਤੇ ਸਹਿਜ ਸਮਾਧ ਉਪਾਦ ਰਹਿਤ ਵੱਡੇ ਭਾਗ ਫੁਨ ਲਾਗੀ। ਜਿਹੜੀ ਸਹਿਜ ਸਮਾਧ, ਜਿਹੜੀ ਜਾਗਰਤ ਅਵਸਥਾ ਹੈ ਉਹ ਦੁਬਾਰਾ ਪ੍ਰਾਪਤ ਹੋ ਜਾਂਦੀ ਹੈ ਅਤੇ ਵੱਡੇ ਭਾਗ ਜਿਹੜਾ ਵੀ ਸੱਚ ਨੂੰ ਮੰਨੇਗਾ ਉਹਦੇ ਵੱਡੇ ਭਾਗ ਹੋ ਜਾਣਗੇ। ਪਰਖੇ ਗੁਰ ਕੀ ਬਾਤ ਖਰੀ, ਇਹ ਗੁਰਬਾਣੀ ਦੀ ਸੱਚੀ ਗੱਲ ਹੈਗੀ ਆ। ਗੁਰਬਾਣੀ ਸੱਚ ਹੈ, ਜਿਹੜਾ ਇਹਨੂੰ ਸੱਚ ਮੰਨ ਲਏਗਾ ਉਹਦਾ ਬੇੜਾ ਪਾਰ ਹੋ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।